तो इस पूरे मुद्दे पर गलबात करने के लिए साढ़े नाल खास मेहमान जुड़ गए ने चंडीगढ़ स्टूडियो दे विच उन्हां नाल तुहाडा तारुफ कराने आ। साढ़े नाल कांग्रेस के वलों कमलजीत सिंह बराड़ जुड़े हुए ने ते सीनियर पत्रकार सतिंदर सिंह बैंस जुड़े हुए ने। तुहाडे दोहे मेहमाना का स्वागत है। बैंस साहब, मेरा पहला सवाल तुहाडे तों ही है कि तुसीं इस जो पंजाब सरकार वालों फैसला लिया गया इसनूं किस तरह के नाल देखदे हो कि तुहानूं लगता है कि जिस तरह नाल महारा वालों कहा जा रहा है कि कैप्टन साहब ने या पंजाब सरकार ने इको फैसले दे नाल इको तीर दे नाल दो निशाने ला दिते ने? देखो गुरप्रीत जी, जी अनाउंसमेंट की है कैप्टन अमरिंदर सिंह ने, हाले ये बारे बहुत ज़्यादा कलैरिटी नहीं है, कलैरिटी भी नहीं है और थोड़ा जहा मैं ये लगता है कि एज पोलिटिकल ही थोड़ा जहा यदा फैसला हैगा, क्योंकि जो GST है वो लंगर के उत्ते तो पहले ही केंद्र सरकार कह रही है कि क्लेम कर दी है कि माफ़ है जी। प्रॉब्लम यह है कि जी GST हैगी इनपुट्स के उत्ते है, जो प्रसाद बनाने लंगर बनाने समान वरत्या जाता है, भावें आटा है भावें घ्यो है चीनी है दाल ने, सो जो इनपुट है जिदे वास्ते जिन्होंने उत्ते GST लगता है। एज सच तो सरकार ने बड़ा क्लीयरली किया, वो भी एक बड़ी कन्फ्यूजिंग स्टेटमेंट सी जो लंगर के उत्ते असी माफ़ करता है, पर असलियत यह हैगी है कि लंगर जो लंगर बनाने वास्ते जो समान चाहिए वो हम जी पंजाब सरकार ने अनाउंसमेंट की है वो जी कलैक्शन करनी है केंद्र सरकार ने करनी है, पंजाब सरकार ने नहीं करनी, पंजाब को तो हिस्सा मिलना वह, तो जो मान लो ये पंजाब सरकार अपना हिस्सा नहीं भी लेंदी केंद्र तो पर वो फायदा की होया, रिलीजियस ऑर्गेनाइजेशन नूं की फायदा होया? या तो यह हो कि जी पंजाब सरकार है वह जिवें दरबार साहब है दरगाना टैंपल है या होर जिहड़े रिकॉग्नाइज संस्थावां ने जी जी वो जो GST पे कर दियां वो पंजाब सरकार उन्होंने पे करे, फिर तो वह कोई अपन लाभ नज़र आता है, अदरवाइज सिंपली कह देना कि असं GST अपना हिस्सा नहीं लवेंगे असं अपना हिस्सा माफ़ करता, वो किवें हो सकता है? केंद्र सरकार ने कलैक्ट करना है, केंद्र सरकार ने कलैक्ट करके पंजाब का हिस्सा देना है, सो ये बिल्कुल थोड़ा जहा मैं ये लग रहा है कि पोलीटिकली यह डिसीजन है थोड़ा पॉपुलर डिसीजन है, लीगली ये हले काफ़ी विचार करने वाली गल, मतलब काफ़ी सारिया उलझन ने जिसते सरकार नू जो है स्पष्टीकरण देना होगा पूरी तरह के नाल। कमलजीत बराड़ साडे नाल जुड़े हुए हैं कांग्रेस के वालों, हरजीत सिंह गरेवाल भी जुड़ गए हैं BJP वालों, तुहाडा भी स्वागत है जी जी। बैंस साहब मैं थोड़े को आवांगा, बराड़ साहब कलैरिटी किस तरह नाल होगी जिस तरह नाल बैंस साहब कह रहे हैं कि कलैरिटी होनी चाहिए है कि हाँ ये माफ़ हो गया? गुरप्रीत जी, ये जिथों ये बयान आया है जिस जगह पर खड़ के गल की है बहुत महत्वपूर्ण जगह है, पंजाब की विधानसभा जिथे खड़ के कैप्टन अमरिंदर सिंह ने यह गल कही है कि GST असी लंगरों तो हटा लवेंगे अपना हिस्सा नहीं लवेंगे, और इस तो वध जिम्मेवारी वाला बयान कोई हो नहीं सकता। एक रस्ता दिखाया है, एक पहलकदमी की है, एक राह दिखाया है केंद्र सरकार नू, और इस रस्ते ते केंद्र सरकार असी उम्मीद करते हैं इस रस्ते ते चलूगी, ये राह दे उत्ते जिहड़ा राह दिखाता है ना पंजाब सरकार ने कैप्टन अमरिंदर सिंह ने, इस राह ते चलना चाहिए, और गुरु घर जिहड़े हैगे आ सब दे सांझे आ, गुरु साहिबां ने कहा कि सब दे सांझी वाल सदाइन मैं कोई ना दसे बाहरा जियो, गुरु साहिब ने जिहड़ा मिशन दस्या सी सभे सांझी वालता दा, तो इहदे उत्ते सानू सारियां पार्टियां नू राजनीतिक धिरां नू इकट्ठे हो के पहरा देना चाहिए, इकट्ठे हो के पहलकदमी करनी चाहिए है कि जिथों हर एक बंदा हर एक भुखा जिहड़ा ढिड भर के पेट भर के जांदा, ये कोई राजनीति वाली गल नहीं, कोई राजनीतिक फैसला नहीं, ना ही ये आ भी अगले महीने या दो महीनों चौं महीनों कोई पार्लीमेंट का या विधानसभा का इलैक्शन आ जिहदे करके वोटां लैण नू गल कीती होवे, मैं बैंस साहब के इस बयान नाल सहमत नहीं कि राजनीतिक गल आ, ये पहलकदमी की है मुख्यमंत्री साहब ने, यदी आपां नू शलाघा करनी बनती है। नहीं बराड़ साहब, देखो गल यह हैगी है कि इस कोई उलझन वाली गल नहीं, बड़ी सीधी जी गल है कि पंजाब अपना GST का हिस्सा नहीं लूगा, वो रिलीजियस ऑर्गेनाइजेशन किवें फायदा हो गया राह बनूगा जरिया बनूगा कि किस तरीके राशन लेने भी स्पष्ट कर चुकी है कि जो लंगर कोई GST नहीं ले रहे जी जी लंगर GST रसद की जो आम असीं चीजां वरतदे आं उहदे उत्ते ही है,
ਉਹਦੇ ਵਾਸਤੇ ਕੋਈ ਸੈਪਰੇਟ ਜਾਂ ਤਾਂ ਕੋਈ ਲਾਅ ਬਣੇ ਜਾਂ ਕੋਈ ਏਜੰਸੀ ਬਣੇ ਜਿਹੜੀ ਇਹਨੂੰ ਮੋਨੀਟਰ ਕਰੇ, ਫਿਰ ਤਾਂ ਇਹ ਇੰਪਲੀਮੈਂਟ ਹੋ ਸਕਦਾ। ਅਦਰਵਾਈਜ਼ ਇਹਦਾ ਮਿਸਯੂਜ਼ ਵੀ ਬਹੁਤ ਹੋਏਗਾ ਜੇ ਇਸ ਤਰ੍ਹਾਂ ਦੇ ਕੇਂਦਰ ਸਰਕਾਰ ਕਹਿ ਦੇਵੇ ਕਿ GST ਜਿਹੜਾ ਹੈ ਉਹ ਅਸੀਂ ਨਹੀਂ ਲਵਾਂਗੇ। ਹੁਣ ਲੰਗਰ ਤਾਂ ਬਹੁਤ ਜ਼ਿਆਦਾ ਲੱਗਦੇ ਨੇ, ਬਹੁਤ ਸਾਰੀਆਂ ਜਿੱਦਾਂ ਇਤਿਹਾਸਿਕ ਥਾਵਾਂ ਨੇ ਜਾਂ ਕੁਛ ਨਹੀਂ ਵੀ ਹੈਗੀਆਂ ਇਤਿਹਾਸਿਕ, ਬਹੁਤ ਇੱਦਾਂ ਸੰਸਥਾਵਾਂ ਜਿਹੜੀਆਂ ਲੰਗਰ ਚਲਾਉਂਦੀਆਂ। ਸੋ ਉਹ ਇੱਕ ਐਡੇ ਵੱਡੇ ਲੈਵਲ ਦੇ ਉੱਤੇ ਉਹਨੂੰ ਕਰਨਾ ਮੈਨੂੰ ਲੱਗਦਾ ਮੁਸ਼ਕਲ ਵੀ ਹੋਏਗਾ। ਸੋ ਇਹਦੇ ਵਿੱਚ ਜਾਂ ਤਾਂ ਕੋਈ ਨਾ ਕੋਈ ਮਾਪਦੰਡ ਲਿਆ ਹੋਇਆ ਇਹੋ ਜਿਹੀ ਕੋਈ ਸੰਸਥਾ ਬਣਾਈ ਜਾਵੇ ਜਿਹੜੀ ਉਹਨਾਂ ਨੂੰ ਰਸਦ ਸਪਲਾਈ ਕਰੇ, ਜਿਹਦੇ GST ਨਾ ਹੋਵੇ, ਕੋਈ ਕਾਰਪੋਰੇਸ਼ਨ ਬਣਾਈ ਜਾ ਸਕਦੀ ਇਸ ਤਰ੍ਹਾਂ ਦੀ। ਉਹ ਤਰੀਕੇ ਨਾਲ ਤਾਂ ਹੋ ਸਕਦਾ, ਪਰ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਅਨਾਊਂਸਮੈਂਟ ਕੀਤੀ ਹੈ ਉਹ ਕੋਈ ਫਾਇਦਾ ਕਿਸੇ ਨੂੰ ਨਹੀਂ ਹੋਣ ਵਾਲਾ। ਠੀਕ ਹੈ ਠੀਕ ਹੈ, ਯਾਨੀ ਕਿ ਕਲੈਰਿਟੀ ਨਹੀਂ ਹੈ, ਫਾਇਦਾ ਨਹੀਂ ਹੋਵੇਗਾ। ਬੈਂਸ ਸਾਹਿਬ ਵੱਲੋਂ ਕਿਹਾ ਜਾ ਰਿਹਾ, ਸਾਡੇ ਨਾਲ ਹਰਜੀਤ ਸਿੰਘ ਗਰੇਵਾਲ ਜੁੜੇ ਹੋਏ ਨੇ BJP ਵੱਲੋਂ। ਗਰੇਵਾਲ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ, ਅਤੇ ਹੁਣ ਜੇ ਕਿਹਾ ਜਾ ਰਿਹਾ ਕਿ ਕੇਂਦਰ ਦੇ ਪਾਲੇ ਦੇ ਵਿੱਚ ਗੇਂਦ ਹੈ, ਕੇਂਦਰ ਕੀ ਕਰੇਗਾ? ਕਿਉਂਕਿ ਇੱਕ ਸਾਲ ਤੋਂ ਕੇਂਦਰ ਤੋਂ ਮੰਗ ਕੀਤੀ ਜਾ ਰਹੀ ਸੀ ਕਿ ਇਸ ਰਸਦ ਨੂੰ ਜੋ ਹੈ, ਲੰਗਰ ਦੀ ਰਸਦ ਹੈ, ਉਸਨੂੰ GST ਮੁਕਤ ਕੀਤਾ ਜਾਵੇ। ਇੰਨੀਆਂ ਸਾਰੀਆਂ ਮੀਟਿੰਗਾਂ ਹੋਈਆਂ, ਇੰਨੇ ਸਾਰੇ ਪੱਤਰ ਲਿਖੇ ਗਏ, ਪਰ ਕੋਈ ਫਾਇਦਾ ਨਹੀਂ ਹੋਇਆ ਉਸਦਾ। ਕਾਫੀ ਹੱਦ ਤੱਕ ਗੁਰਪ੍ਰੀਤ ਜੀ ਬੈਂਸ ਸਾਹਿਬ ਠੀਕ ਕਹਿ ਰਹੇ ਆ, ਇਹਨਾਂ ਦੀ ਗੱਲ ਠੀਕ ਆ, ਜਾਇਜ਼ ਆ। ਔਰ ਜੋ ਅਸੀਂ ਚੀਜ਼ਾਂ ਬਿਨਾਂ ਸੋਚੇ ਸਮਝੇ ਕਰਦੇ ਹਾਂ ਉਹਦਾ ਰੋਡ ਮੈਪ ਕੀ ਆ, ਉਹਦੀ ਇੰਪਲੀਮੈਂਟੇਸ਼ਨ ਕਿੱਦਾਂ ਹੋਣੀ ਆ, ਉਹ ਵੀ ਨਾਲ ਦੱਸਣਾ ਚਾਹੀਦਾ ਸੀ ਜੀ, ਉਹ ਦੱਸਿਆ ਨਹੀਂ ਹੈ। ਔਰ ਦੂਸਰੀ ਗੱਲ, ਇਹ ਜਿਸ ਤਰ੍ਹਾਂ ਪਹਿਲਾਂ ਫੈਸਲੇ ਕਈ ਲਏ ਨੇ ਉਹ ਇੰਪਲੀਮੈਂਟ ਹੀ ਨਹੀਂ ਹੋ ਪਾ ਰਹੇ ਠੀਕ ਤਰ੍ਹਾਂ ਨਾਲ, ਉਹ ਮੈਂ ਇਹ ਸਮਝਦਾ ਕਿ ਇਹ ਸਰਕਾਰ ਨੇ ਜਿਸ ਤਰ੍ਹਾਂ ਗੱਲ ਕੀਤੀ ਆ ਬਈ ਕੇਂਦਰ ਜਿਹੜਾ ਹੈਗਾ, ਇੱਕ ਤਾਂ ਜੇ ਤੁਸੀਂ ਛੱਡਣਾ ਹੀ ਆ GST ਲੰਗਰ 'ਤੇ, ਇੱਕ ਤਾਂ ਬੈਕਡੇਟ ਤੋਂ ਛੱਡੋ ਜਿੰਨਾ ਜੋ ਤੁਸੀਂ ਲਿਆ ਹੈਗਾ ਫਾਇਦਾ, ਉਹ ਵੀ ਪੰਜਾਬ ਸਰਕਾਰ ਨੂੰ ਕਹਿਣਾ ਚਾਹੀਦਾ ਸੀ ਕਿ ਅਸੀਂ ਬਿਲਕੁਲ ਨਹੀਂ ਲੈਣਾ ਉਹ। ਔਰ ਦੂਸਰੀ ਗੱਲ ਇਹ ਆ ਕਿ ਇਹ ਕੇਂਦਰ ਨੂੰ ਗੱਲ ਕਰਨਾ, ਇਹ GST ਕੌਂਸਲ ਜਿਹੜੀ ਆ ਉਹਦੇ 'ਚ ਹਰ ਰਾਜ ਸਰਕਾਰ ਦੇ ਪ੍ਰਤੀਨਿਧੀ ਨੇ, ਔਰ ਉਸਨੇ ਫੈਸਲਾ ਕਰਨਾ। ਹੁਣ ਪਹਿਲੀ ਵਾਰ ਇਹਨਾਂ ਨੇ GST ਕੌਂਸਲ ਨੂੰ ਰਿਕਮੈਂਡ ਕੀਤਾ ਜੀ ਕਿ ਬਈ ਪੰਜਾਬ ਵਿਧਾਨ ਸਭਾ ਇਹ ਕਹਿੰਦੀ ਆ, ਇਹ ਚਾਹੁੰਦੀ ਆ, ਰੈਜ਼ੋਲਿਊਸ਼ਨ ਪਾਇਆ, ਉਹ ਉੱਥੇ ਜਾਏਗਾ, ਉਹਦੇ 'ਚ ਵਿਚਾਰ ਹੋਏਗਾ। ਪੰਜਾਬ ਸਰਕਾਰ ਦੇ ਵੀ ਪ੍ਰਤੀਨਿਧੀ ਉੱਥੇ ਹੁੰਦੇ ਆ, ਬਾਕੀ ਵੀ ਰਾਜ ਸਰਕਾਰਾਂ ਦੇ ਹੈਗੇ ਆ, ਉਹਨਾਂ ਨੇ ਫੈਸਲਾ ਕਰਨਾ। ਖਾਲੀ ਕੇਂਦਰ ਸਰਕਾਰ ਦੇ ਹੱਥ 'ਚ ਨਹੀਂ ਹੈ ਇਹ ਕਿ ਕੇਂਦਰ ਸਰਕਾਰ ਦਾ ਫੈਸਲਾ ਹੋਵੇ, GST ਕੌਂਸਲ ਦਾ ਫੈਸਲਾ ਹੋਣਾ। ਕੌਂਸਲ ਉਹ ਸਾਰੇ ਰਾਜ ਸਰਕਾਰਾਂ ਉਹਦੇ 'ਚ ਹੈਗੀਆਂ ਨੇ, ਜੇ ਉਹ ਕਰ ਦਿੰਦੀ ਆ ਤਾਂ ਭਾਰਤੀ ਜਨਤਾ ਪਾਰਟੀ ਵੀ ਉਹਦਾ ਸਵਾਗਤ ਕਰੇਗੀ, ਕੋਈ ਐਸੀ ਗੱਲ ਨਹੀਂ ਹੈ। ਮਗਰ ਜਿਸ ਤਰੀਕੇ ਨਾਲ ਜੋ ਬੈਂਸ ਸਾਹਿਬ ਕਹਿ ਰਹੇ ਆ, ਉਹ ਗੱਲ 'ਚ ਬਹੁਤ ਵਜ਼ਨ ਆ ਔਰ ਸੱਚਾਈ ਆ। ਉਹਦਾ ਰੋਡ ਮੈਪ ਕੀ ਹੋਊਗਾ ਉਹ ਜ਼ਰੂਰ ਦੱਸਣਾ ਪਏਗਾ, ਨਹੀਂ ਤਾਂ ਮਿਸਯੂਜ਼ ਹੋਣ ਲੱਗ ਗਿਆ ਤਾਂ ਬਹੁਤ ਜ਼ਿਆਦਾ ਹੋਏਗਾ। ਲੋਕ ਅੱਜ ਕੱਲ੍ਹ ਮਿਸਯੂਜ਼ ਜ਼ਿਆਦਾ ਕਰਦੇ, ਇਹ ਜ਼ਰੂਰ ਦੇਖਣਾ ਚਾਹੀਦਾ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ, ਔਰ ਉਦੋਂ ਤੋਂ ਕਰਨਾ ਚਾਹੀਦਾ ਜਦੋਂ ਤੋਂ ਲਾਗੂ ਹੋਇਆ, ਉਹ ਵੀ ਵਾਪਸ ਕਰਨਾ ਚਾਹੀਦਾ, ਇਹ ਵੀ ਸਾਡੀ ਮੰਗ ਆ। ਠੀਕ ਹੈ, ਚਲੋ, ਪੰਜਾਬ ਸਰਕਾਰ ਤੁਸੀਂ ਕਹਿ ਰਹੇ ਹੋ ਕਿ ਜਦੋਂ ਤੋਂ ਲਾਗੂ ਹੋਇਆ ਉਹ ਤੋਂ ਵਾਪਸ ਕਰੇ। ਜੰਗਵੀਰ ਜੀ ਸਾਡੇ ਨਾਲ ਜੁੜ ਗਏ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਜੰਗਵੀਰ ਜੀ, ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਇਸ ਫੈਸਲੇ ਨੂੰ? ਕੀ ਤੁਹਾਨੂੰ ਵੀ ਇਸ ਫੈਸਲੇ ਦੇ ਵਿੱਚ ਕੋਈ ਕਲੈਰਿਟੀ ਨਜ਼ਰ ਆ ਰਹੀ ਹੈ, ਜਾਂ ਫਿਰ ਇਹ ਲੱਗ ਰਿਹਾ ਕਿ ਸਿਰਫ ਇੱਕ ਸਿਆਸੀ ਸਟੰਟ ਖੇਡਿਆ ਗਿਆ? ਜਿਸ ਤਰ੍ਹਾਂ ਨਾਲ ਬੈਂਸ ਸਾਹਿਬ, ਪਹਿਲਾਂ ਮੈਂ ਤੁਹਾਨੂੰ ਦੱਸਦਾ, ਜ਼ਿਕਰ ਕਰ ਰਹੇ ਸੀ ਕਿ ਇਹ ਪੋਲੀਟੀਕਲੀ ਮੋਟੀਵੇਟਡ ਹੋ ਸਕਦਾ ਫੈਸਲਾ, ਇਸ ਦੇ ਨਾਲ ਫਾਇਦਾ ਨਹੀਂ ਹੋਵੇਗਾ ਕਿਸੇ ਨੂੰ। ਪਹਿਲੇ ਜਿਹੜੀ ਗੱਲ ਗੌਰ ਕਰਨ ਵਾਲੀ ਹੈ ਉਹ ਇਹ ਕਿ ਇੱਕ ਸਾਲ ਲੱਗ ਗਿਆ, ਜਿਹੜੀ ਗੱਲ ਕਰ ਰਹੇ ਨੇ ਗੁਰੂ ਘਰ ਦੀ ਯਾਦ ਜਦੋਂ ਆਈ ਹੈ ਇਹਨਾਂ ਨੂੰ, ਜਦੋਂ ਵਿਧਾਨ ਸਭਾ ਸੈਸ਼ਨ ਆਪਣਾ ਆ ਗਿਆ, ਸਾਲ ਲੱਗ ਗਿਆ ਇਹਨਾਂ ਨੂੰ, ਇਸ ਤੋਂ ਪਹਿਲੇ ਗੁਰੂ ਘਰ ਦੀ ਯਾਦ ਨਹੀਂ ਆਈ। ਔਰ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ ਰੋਲ ਕੀ ਹੈ? ਜੇ ਮੈਂ ਕਹਾਂਗਾ ਅੱਜ ਮੈਂ ਜੇ ਵੈਲਕਮ ਕਰਦਾ ਚੀਫ ਮਿਨਿਸਟਰ ਸਾਹਿਬ ਨੇ ਜੇ ਕੋਈ ਅਨਾਊਂਸ ਕੀਤਾ ਹੈ, ਮੈਂ ਤਾਂ ਕਹਿੰਦਾ ਸ਼ਾਇਦ ਉਹਨਾਂ ਨੂੰ ਇਸ ਕਰਕੇ ਅਨਾਊਂਸ ਕਰਨਾ ਪਿਆ ਕਿਉਂਕਿ ਜਿਹੜੇ ਫਾਈਨੈਂਸ ਮਿਨਿਸਟਰ ਮਨਪ੍ਰੀਤ ਸਿੰਘ ਬਾਦਲ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਇਸ ਇਸ਼ੂ 'ਤੇ ਕਦੇ ਸਮਝੀ ਨਹੀਂ। ਤੁਸੀਂ ਆਪਣੇ ਅਖਬਾਰ ਦੀ ਕਟਿੰਗ ਕੱਢ ਕੇ ਦੇਖ ਲਓ ਜੀ, GST ਕੌਂਸਲ ਦੀ ਮੀਟਿੰਗਸ ਵੀ ਹੋਈਆਂ, ਕਦੇ ਇਹਨਾਂ ਨੇ ਵਾਪਸ ਆ ਕੇ ਕਿਹਾ ਕਿ ਮੈਂ ਕੋਈ ਰੋਡ ਮੈਪ ਦਿੱਤਾ ਉਹਨਾਂ ਨੂੰ, ਮੈਂ ਔਫਰ ਕੀਤਾ ਕਿ ਅਸੀਂ ਨਹੀਂ ਲਾਂਗੇ ਫਿਰ ਤੁਸੀਂ ਵੀ ਨਾ ਲਓ? ਇਹਨਾਂ ਨੇ ਕਦੇ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ, ਕਿਉਂਕਿ ਇਹ ਇਸ ਗੱਲ ਦੇ ਹਮੇਸ਼ਾ ਖਿਲਾਫ ਸੀਗੇ। ਔਰ ਮੈਨੂੰ ਇਹ ਲੱਗਦਾ ਕਿ ਚੀਫ ਮਿਨਿਸਟਰ ਸਾਹਿਬ ਨੂੰ ਇਹਨਾਂ ਨੂੰ ਓਵਰਰਾਈਡ ਕਰਨਾ ਪਿਆ ਔਰ ਆਪ ਫੈਸਲਾ ਇਹ ਲੈਣਾ ਪਿਆ। ਦੂਜੀ ਗੱਲ ਇਹ ਹੈ, ਇਹ ਆਪਣਾ ਇਸ਼ੂ ਕਿੰਨਾ ਕੁ ਡਿਫੀਕਲਟ ਸੀਗਾ ਕਿ ਇੱਕ ਸਾਲ ਇਹ ਸਰਕਾਰ, ਕਾਂਗਰਸ ਸਰਕਾਰ ਇਸ 'ਤੇ ਫੈਸਲਾ ਨਹੀਂ ਲੈ ਸਕੀ। ਇਹਨਾਂ ਕੋਲ ਪਹਿਲੇ ਉਦਾਹਰਣ ਸੀਗਾ ਸ਼੍ਰੋਮਣੀ ਅਕਾਲੀ ਦਲ BJP ਸਰਕਾਰ ਵੇਲੇ, ਜਦੋਂ ਵੈਟ ਇਨਫੋਰਸ ਸੀਗਾ, ਇਸ 'ਤੇ ਵੈਟ ਲਿਆ ਹੀ ਨਹੀਂ ਜਾਂਦਾ ਸੀਗਾ ਜੀ, ਉਹੀ ਚੀਜ਼ ਨੂੰ ਦੁਬਾਰਾ ਇਹ ਲੈ ਕੇ ਕਰ ਸਕਦੇ ਸੀਗੇ। ਉਸੇ ਟਾਈਮ ਜਦੋਂ ਇੰਟਰੋਡਿਊਸ ਹੋਇਆ, ਇਹ ਕਹਿ ਸਕਦੇ ਸੀਗੇ ਸਰਕਾਰ ਸੈਂਟਰ ਨੂੰ ਲਿਖ ਸਕਦੇ ਸੀਗੇ ਕਿ ਅਸੀਂ ਆਪਣਾ ਨਹੀਂ ਲੈਣਾ ਗੁਰੂ ਘਰ ਤੋਂ, ਅਸੀਂ ਨਹੀਂ ਲੈਣਾ ਜੀ, ਅਤੇ ਤੁਸੀਂ ਆਪਣਾ ਜਿਹੜਾ ਹੈਗਾ ਇਸ਼ੂ ਜਿਹੜਾ ਆਪਣਾ ਹੈ ਉਸ 'ਤੇ ਗੌਰ ਕਰੋ ਔਰ ਤੁਸੀਂ ਵੀ ਨਾ ਲਓ।
अच्छा दूजी गल ये है GST काउंसल ते GST काउंसल च भी इन्होंने मुद्दा नहीं उठाया। तीजी गल ये है इस इशू ते कोई ऑल पार्टी मीटिंग नहीं रखी जी, कोई सानू सद्दा नहीं दिता, कोई अजे भी नहीं कह रहे भी तुसी नाल चलो कि भी ये गल कोई मैं ये समझदा हां कि ये इशू पोलिटिकल नहीं है जी जी जी, ये साडे पंजाबियों दा इशू है, सानू सारयां नू इस इशू ते एकजुट होना चाहिए है, इस ते ना ज्यादा उंगलियां भी चकनियां चाहिए एक दूजे ते, पर नाल दे नाल समझना भी चाहिए है कि कौन है जिन्हें हुण तक कोई एक्शन नहीं लिया, और जे उन्होंने एक्शन नहीं लिया अजे भी वो कुछ करनगे खजाना मंत्री ने GST काउंसल दे मेंबर रहे विधानसभा दे विच अज मुख्यमंत्री बयान दे रहे ने, पर जिथे ये मुद्दा सही तरीके दे नाल चुकिया जा सकता सीगा, जिथों दी ये शुरू होया जिथे हल हो सकता सीगा उत्थे आपां एक साल चुप रहे, उत्थे क्यों नहीं ये मुद्दा चुकिया गया मनप्रीत बादल वालों, तो अज मुख्यमंत्री नूं क्यों बयान देना पिया? उत्थे भी गल हुई है जी, उत्थे मनप्रीत सिंह बादल ने गल की है रिटन दे विच, असीं इन्हां नूं दे देंगे प्रूफ जो उत्थे गल्लां रख के आए हैं। मनप्रीत सिंह बादल सुखबीर सिंह बादल नूं चुभदा है एक इह एक गल क्लीयर आ, क्योंकि हर जगह पर जे हुण सुखबीर सिंह बादल कोई गल करदा तो मनप्रीत सिंह बादल दे खिलाफ़ बोलता, जिस बंदे च काबलीयत उहने अगे आउणी है उहदे च काबलीयत ज़्यादा सुखबीर बादल नालों, हुण इह नाल लै के जाण दी गल करदे आ, नाल लै के जाण नूं मोदी नाल साडी जाण पछाण, तुसीं भाईवाल हो, तुहाडी सब तों वड्डी ताकतवर परिवार दी अकाली दल दी नूं उत्थे मंत्री आ केंद्र दे विच, कि उहने नहीं जरूरी समझिया चार साल हो गए उहनूं उत्थे मंत्री दे तौर ते कम करदी नूं, कदे उहने किसानां दी गल कीती आ ਪੰਜਾਬ ਦੇ ਕਿਸਾਨ ਦੀ ਉੱਥੇ ਕਦੇ ਗੱਲ ਕੀਤੀ ਆ, ਕਦੇ ਉਹਨੇ ਇੱਥੇ ਗੁਰੂ ਘਰ ਦੇ ਲੰਗਰਾਂ ਦੀ ਗੱਲ ਕੀਤੀ ਆ? ਗੁਰੂ ਘਰ ਦੇ ਬਾਹਰ ਇੱਕ ਕਮਰਾ ਲਿਆ ਹੋਇਆ ਹੈ ਜਿੱਥੋਂ ਮਹੀਨੇ ਬਾਅਦ 10-15 ਬੂਟੇ ਵੰਡ ਦਿੰਦੇ ਆ ਨੰਨੀ ਛਾਂ ਨਾਲ ਲੈ ਕੇ, ਕਦੇ ਉੱਥੇ ਨਹੀਂ ਗੱਲ ਕਰਨਾ ਜ਼ਰੂਰੀ ਸਮਝਿਆ? ਸਾਡੀ ਜ਼ਰੂਰਤ ਕਿਉਂ ਨਾਲ ਲੈ ਕੇ ਜਾਣ ਦੀ? ਨਾਲ ਤਾਂ ਲੈ ਕੇ ਜਾਣ ਨੂੰ ਫਿਰਦੇ ਆ ਵੀ ਕਿਤੇ ਉਹਦਾ ਨਾ ਖੋਲਣ ਜੇ ਇਹਨਾਂ ਨੇ ਕਿਤੇ ਮੂੰਹ ਖੋਲਿਆ। ਇਸ ਪਾਰਟੀ ਨੂੰ, ਇਸ ਪਾਰਟੀ ਦੇ ਪ੍ਰਧਾਨ ਨੂੰ, ਇਸ ਪਰਿਵਾਰ ਨੂੰ ਗੁਰੂ ਘਰਾਂ ਨਾਲੋਂ ਆਪਦੀ ਕੁਰਸੀ 'ਤੇ ਆਪਦੇ ਹਿੱਤ ਪਿਆਰੇ ਆ, ਜਿਸ ਕਰਕੇ ਉੱਥੇ ਬੋਲਦੇ ਨਹੀਂ। ਇਹ ਗੱਲ ਵਾਰ ਵਾਰ ਕਰੀ ਜਾਂਦੇ ਆ ਕਿ ਸਾਡੇ ਨਾਲ ਚੱਲੋ, ਇਹ ਗਲਤ ਫੈਸਲਾ। ਉਹ ਯਾਰ ਚੰਗੇ ਨੂੰ ਤਾਂ ਚੰਗਾ ਕਹਿ ਦਿਓ, ਇਹ ਕਿਸੇ ਕੈਪਟਨ ਅਮਰਿੰਦਰ ਸਿੰਘ ਨੂੰ ਨਿੱਜੀ ਤੌਰ 'ਤੇ ਫਾਇਦਾ ਤਾਂ ਨਹੀਂ ਹੋਣ ਵਾਲਾ ਇਹਦਾ, ਇਹ ਸਾਡੇ ਗੁਰੂ ਘਰ ਦੀ ਗੱਲ ਆ। ਗੁਰੂ ਘਰ ਦੀ ਗੱਲ 'ਤੇ ਤਾਂ ਨਾਲ ਸਹਿਮਤੀ ਪ੍ਰਗਟ ਕਰ ਲਓ ਤੁਸੀਂ। ਠੀਕ ਹੈ ਜੰਗਵੀਰ ਜੀ, ਤੁਸੀਂ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਆ, ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਸ਼ਲਾਘਾ ਕੀਤੀ ਇਸ ਗੱਲ ਦੀ। ਠੀਕ ਹੈ ਮੈਂ ਜੰਗਵੀਰ ਜੀ ਤੋਂ ਇੱਕ ਜਵਾਬ ਲੈਣਾ। ਜੰਗਵੀਰ ਜੀ, ਤੁਸੀਂ ਇਹਨਾਂ ਨੂੰ ਤਾਂ ਕਹਿ ਰਹੇ ਹੋ ਕਿ ਨਾਲ ਚੱਲੋ, ਪਰ ਜਦੋਂ ਤੁਸੀਂ ਮੀਟਿੰਗਾਂ ਕਰਦੇ ਰਹੇ, ਜਦੋਂ ਸੁਖਬੀਰ ਸਿੰਘ ਬਾਦਲ ਅਰੁਣ ਜੇਟਲੀ ਨੂੰ ਮਿਲਣ ਜਾਂਦੇ ਰਹੇ, ਉਦੋਂ ਕਿਉਂ ਨਹੀਂ ਇਹਨਾਂ ਨੂੰ ਸੱਦਾ ਦਿੱਤਾ ਕੈਪਟਨ ਸਾਹਿਬ ਨੂੰ ਜਾਂ ਮਨਪ੍ਰੀਤ ਬਾਦਲ ਨੂੰ ਜਾਂ ਕਿਸੇ ਨੂੰ ਵੀ ਦੇ ਦਿੰਦੇ ਕਿ ਸਾਡੇ ਨਾਲ ਚੱਲੋ, ਆਪਾਂ ਇਕੱਠੇ ਚੁੱਕੀਏ ਮੁੱਦਾ ਇਹ ਜਾ ਕੇ? ਉਦੋਂ ਤੁਹਾਨੂੰ ਯਾਦ ਨਹੀਂ ਆਈ ਇਹਨਾਂ ਦੀ? ਨਹੀਂ, ਇਹ ਜਿਹੜਾ ਆਪਣਾ ਇਹ ਤੁਹਾਨੂੰ ਡਿਸਟਿੰਗੁਇਸ਼ ਕਰਨ ਦੀ ਲੋੜ ਹੈ, ਜਦੋਂ ਸਟੇਟ ਗਵਰਨਮੈਂਟ ਵੱਲੋਂ ਕੁਝ ਜਾਂਦਾ ਹੈ ਜੇ ਪ੍ਰਪੋਜ਼ਲ ਜਾਂਦਾ ਹੈ, ਉਹ ਜੇ ਸਾਰੀ ਪਾਰਟੀਜ਼ ਇਕਜੁੱਟ ਹੋ ਕੇ ਜਾਣ ਉਹਦਾ ਕੋਈ ਹੋਰ ਅਸਰ ਹੁੰਦਾ ਹੈ। ਅਸੀਂ ਆਪਦੀ ਜ਼ਿੰਮੇਵਾਰੀ ਨਿਭਾਈ, ਅਸੀਂ ਐਜ਼ NDA ਪਾਰਟਨਰ ਅਸੀਂ ਪ੍ਰਾਈਮ ਮਿਨਿਸਟਰ ਸਾਹਿਬ ਦੇ ਵੀ ਨੋਟਿਸ 'ਚ ਲਿਆਇਆ ਇਸ਼ੂ, ਅਸੀਂ ਜੇਟਲੀ ਸਾਹਿਬ ਦੇ ਵੀ ਨੋਟਿਸ 'ਚ ਲਿਆਇਆ, ਔਰ ਉਹਨਾਂ ਨੇ ਕਹਿ ਰਿਹਾ ਉਹ ਐਗਜ਼ਾਮਿਨ ਕਰ ਰਹੇ ਨੇ, ਕੁਛ ਨਾ ਕੁਛ ਹੱਲ ਕੱਢਣ ਦੀ ਕੋਸ਼ਿਸ਼ ਕਰਨਗੇ। ਦੂਜੀ ਗੱਲ ਇਹ ਹੋ ਰਹੀ ਹੈ, ਇਹ ਉਹ ਪਾਰਟੀ ਅਤੇ ਉਹ ਪ੍ਰਵਕਤਾ ਇਹ ਗੱਲ ਕਰ ਰਹੇ ਨੇ ਜਿਨ੍ਹਾਂ ਦੇ ਚੀਫ ਮਿਨਿਸਟਰ ਸਾਹਿਬ 3.5 ਮਹੀਨੇ ਕੁਰਸੀ 'ਤੇ ਜਦੋਂ ਇਹ ਸਵੇਅਰ ਇਨ ਹੋਏ, 3.5 ਮਹੀਨੇ ਦਰਬਾਰ ਸਾਹਿਬ ਮੱਥਾ ਨਹੀਂ ਟੇਕਣ ਗਏ। ਉਹ ਇਹ ਇੱਕ ਰਵਾਇਤ ਹੈ ਦੂਜੇ ਦਿਨ ਜਾਣ ਦੀ, 3.5 ਮਹੀਨੇ। ਫਿਰ ਜਸਟਿਨ ਟਰੂਡੋ ਸਾਹਿਬ ਆਏ, ਤਦ ਚੀਫ ਮਿਨਿਸਟਰ ਸਾਹਿਬ ਸਪੈਸ਼ਲੀ ਅੰਮ੍ਰਿਤਸਰ ਆਏ ਗੁਰੂ ਦੀ ਨਗਰੀ, ਤਦ ਵੀ ਇਹਨਾਂ ਨੂੰ ਇਹਨਾਂ ਕੋਲ 5 ਮਿੰਟ ਨਹੀਂ ਮਿਲੇ ਇਹਨਾਂ ਨੂੰ ਕਿ ਦਰਬਾਰ ਸਾਹਿਬ ਮੱਥਾ ਟੇਕ ਲੈਣ। ਸੋ ਇਹ ਸਾਨੂੰ ਸੀਖ ਦੇ ਰਹੇ ਨੇ, ਕਮਰੇ ਦੀ ਗੱਲ ਕਰ ਰਹੇ ਨੇ, ਕਹਿ ਰਹੇ 10-15 ਪੌਦੇ ਵੰਡ ਲੈਂਦੇ ਨੇ, ਇਹਨਾਂ ਨੂੰ ਇਹ ਨਹੀਂ ਪਤਾ 4.25 ਲੱਖ ਪੌਦੇ ਵੰਡੇ ਗਏ ਨੇ, ਔਰ ਇਹ ਇੰਨੇ ਜ਼ਿਆਦਾ ਪੌਦੇ ਵੰਡੇ ਗਏ ਨੇ ਕਿ ਤੁਸੀਂ ਸੈਂਟਰਲ ਗਵਰਨਮੈਂਟ ਦੀ ਰਿਪੋਰਟ ਆਈ ਹੈ ਕਿ ਜਿਹੜਾ ਪੰਜਾਬ ਹੈ ਉਹਦੇ 'ਚ ਫੋਰੈਸਟਰੀ ਵੱਧ ਗਈ ਹੈ, 2-3% ਫੋਰੈਸਟਰੀ ਵਧ ਗਈ ਹੈ ਪੰਜਾਬ 'ਚ, ਤੀਜੇ ਚੌਥੇ ਨੰਬਰ 'ਤੇ ਆ ਗਿਆ, ਔਰ ਜਿੱਥੇ ਪੰਜਾਬ 'ਚ ਪੌਦੇ ਅਤੇ ਫੋਰੈਸਟਰੀ ਹੁੰਦੀ ਨਹੀਂ ਸੀਗੀ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇਹਨਾਂ ਨੂੰ ਸ਼ਾਇਦ ਪਤਾ ਹੀ ਨਹੀਂ ਹੋਊਗਾ, ਇਹਨਾਂ ਨੇ ਏਮਜ਼ ਬਠਿੰਡਾ ਕਿ ਨਾ ਲੱਗੇ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਉਹਦਾ ਨੀਂਹ ਪੱਥਰ ਰਖਵਾਇਆ ਸੀ ਸ਼੍ਰੀ ਨਰਿੰਦਰ ਮੋਦੀ ਜੀ ਤੋਂ, ਇਹਨਾਂ ਨੇ ਉੱਥੇ NOC ਨਹੀਂ ਦੇ ਰਹੇ ਸੀਗੇ,
ਉੱਥੇ ਜੇ ਕੋਈ ਵਾਟਰ ਟੈਂਕ ਸੀਗਾ ਉਹ ਨਹੀਂ ਸ਼ਿਫਟ ਕਰ ਰਹੇ ਸੀ, ਛੋਟੇ ਛੋਟੇ ਖਾਲੇ ਸੀਗੇ, ਖਾਲਿਆਂ ਨੂੰ ਸ਼ਿਫਟ ਨਹੀਂ ਕਰ ਰਹੇ ਸੀਗੇ। ਹਰਸਿਮਰਤ ਕੌਰ ਬਾਦਲ ਨੇ ਉਹ ਸਾਰਾ ਕੰਮ ਕਰਾ ਲਿਆ। ਅੱਜ ਖੁਸ਼ੀ ਦੀ ਤੁਹਾਨੂੰ ਗੱਲ ਹੋਏਗੀ ਕਿ ਉਹਦੀ ਕੰਸਟਰਕਸ਼ਨ ਟੈਂਡਰ ਲੱਗਣ ਲੱਗਾ ਕੱਲ, ਔਰ ਟੈਂਡਰ ਲੱਗ ਕੇ ਉਹਦੀ ਮੇਅ 'ਚ ਕੰਸਟਰਕਸ਼ਨ ਏਮਸ ਬਠਿੰਡਾ ਦੀ ਸ਼ੁਰੂ ਹੋ ਰਹੀ ਹੈ, ਔਰ 2019 'ਚ OPD ਸ਼ੁਰੂ ਹੋ ਰਹੀ ਹੈ, 2020 'ਚ 950 ਕਰੋੜ ਦਾ ਪ੍ਰੋਜੈਕਟ ਸ਼ੁਰੂ ਹੋ ਜਾਊਗਾ, 750 ਬੈੱਡ। ਸੋ ਇਹ ਸਾਨੂੰ ਨਾ ਸਿਖਾਉਣ ਕਿ ਪੰਜਾਬ ਵਾਸਤੇ ਕੀ ਹਰਸਿਮਰਤ ਕੌਰ ਬਾਦਲ ਕਰ ਰਹੇ ਕਿ ਨਹੀਂ ਕਰ ਰਹੇ, ਇਹ ਆਪਣਾ ਦੇਖਣ, ਆਪਦੇ ਗਰੀਬਾਂ 'ਚ ਦੇਖਣ। ਇਹ ਉਹ ਆਪਣਾ ਮਿਨਿਸਟਰ ਨੇ ਜਿਹਨੇ ਪਹਿਲੀ ਵਾਰ ਜਿਹੜਾ ਜਸਟਿਸ ਫੋਰ 1984 ਜਿਹੜਾ ਕਤਲੇਆਮ ਹੋਇਆ ਸੀ, ਪਹਿਲੀ ਵਾਰ ਕਿਸੇ MP ਨੇ ਉੱਥੇ ਇਸ ਤਰੀਕੇ ਨਾਲ ਰੇਜ਼ ਕੀਤਾ ਇਸ਼ੂ, ਤਾਂ ਹਰਸਿਮਰਤ ਕੌਰ ਬਾਦਲ ਸੀਗੀ। ਠੀਕ ਹੈ ਇਹਨਾਂ ਦੇ ਜਿਹੜੇ ਲੋਕ ਸੀ ਇਹਨਾਂ ਨੇ ਤਾਂ ਆਪਣਾ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਠੀਕ ਹੈ, ਔਰ ਇਹਨਾਂ ਦੇ ਨਵਜੋਤ ਸਿੱਧੂ ਨੂੰ ਤੁਸੀਂ ਦੇਖ ਹੀ ਲਿਆ, ਕਿੱਦਾਂ ਝੁੱਕ ਝੁੱਕ ਕੇ ਮਿਲੇ ਨੇ, ਸ਼ਰਮ ਨਾ ਸ਼ਰਮ ਆਉਂਦੀ ਹੈ ਹਰ ਪੰਜਾਬੀ ਨੂੰ, ਹਰ ਸਿੱਖ ਨੂੰ ਉਹ ਤਸਵੀਰ ਦੇਖ ਕੇ, ਇਹ ਸਾਨੂੰ ਸਿਖਾਉਣਗੇ। ਠੀਕ ਹੈ, ਬਰਾੜ ਸਾਹਿਬ ਤੋਂ ਜਵਾਬ ਲੈ ਰਹੇ ਸਰ, ਮੈਂ ਬਾਕੀ ਮਹਿਮਾਨਾਂ ਨੂੰ ਵੀ ਜੋੜਾਂਗਾ। ਬਰਾੜ ਸਾਹਿਬ, ਹਾਂਜੀ, ਜੇ ਕਿਸੇ ਦੇ ਆਪਣੀ ਤੋਂ ਵੱਡੀ ਉਮਰ ਦੇ ਜਾਂ ਆਪਣੀ ਤੋਂ ਮਾਂ ਦੀ ਉਮਰ ਦੀ ਲੇਡੀ ਦੇ ਮੂਹਰੇ ਝੁੱਕ ਕੇ ਪੈਰੀਆਂ ਹੱਥ ਲਾ ਕੇ ਉਹਨੂੰ ਸਤਿਕਾਰ ਕਰਨਾ ਗਲਤ ਗੱਲ ਆ, ਤਾਂ ਫਿਰ ਯਾਰ ਮੈਨੂੰ ਇਹਨਾਂ ਦੀ ਮਾਨਸਿਕਤਾ 'ਤੇ ਤਰਸ ਆਉਂਦਾ। ਇਹ ਗੱਲਾਂ ਕਰੀ ਜਾਂਦੇ ਆ ਕਿ ਮੱਥਾ ਟੇਕਣ ਨਹੀਂ ਗਏ। ਮੈਂ ਹੁਣ ਇਹਨਾਂ ਨੇ ਗੱਲ ਸ਼ੁਰੂ ਕੀਤੀ, ਮੈਂ ਕਰਨੀ ਤਾਂ ਹੈ ਨਹੀਂ ਸੀ ਗੱਲ, ਇੱਧਰ ਨੂੰ ਲਿਜਾਣੀ ਨਹੀਂ ਸੀ ਗੱਲ, ਮੁੱਦਾ ਹੋਰ ਸੀ। ਅੱਜ ਇਹ ਗਿਰੇਬਾਂ 'ਚ ਝਾਤੀ ਮਾਰਨ ਦੀ ਗੱਲ ਕਰਦੇ ਆ, ਮੈਂ ਇਹਨਾਂ ਦੀ ਮਾਨਸਿਕਤਾ ਦੱਸਦਿਆਂ ਪਿੱਛੇ ਫਿਰਨ ਵਾਲਿਆਂ ਦੀ ਵੀ। ਇਹ ਪਿੱਛੇ ਫਿਰਦੇ ਆ ਜਿਹਦੇ 4 ਸਤੰਬਰ 2008 ਨੂੰ ਸੁਖਬੀਰ ਸਿੰਘ ਬਾਦਲ ਨੇ ਜਦੋਂ ਪ੍ਰਧਾਨ ਬਣਨਾ ਸੀ। ਬਾਈ ਜੀ ਵਿੱਚ ਨਾ ਬੋਲੋ ਮੇਰੀ ਗੱਲ ਤੇ, ਮੈਂ ਤੁਹਾਡੀ ਗੱਲ 'ਚ ਬੋਲਿਆ ਨਹੀਂ, ਮੈਂ 5 ਦਿਨਾਂ ਤੁਹਾਡੇ ਨਾਲ ਪਰਸਨਲ ਐਲੀਗੇ, ਤੁਸੀਂ ਮੈਨੂੰ ਗਰੇਬਾਂ 'ਚ ਝਾਕੀ ਮਾਰਨ ਨੂੰ ਕਿਹਾ, ਮੇਰੀ ਗੱਲ ਗਰੇਬਾਂ ਕਿਹਾ, ਆਰਾਮ ਨਾਲ ਬੈਠ ਕੇ ਗੱਲ ਸੁਣੋ। ਤੁਹਾਡੀ ਗੱਲ 'ਚ ਮੈਂ ਬੋਲਿਆ ਨਹੀਂ, ਤੁਹਾਡੀ ਗੱਲ 'ਚ ਮੈਂ ਬੋਲਿਆ ਨਹੀਂ, ਗੱਲ ਸੁਣ ਲਓ ਆਰਾਮ ਨਾਲ, ਸੁਣਨ ਦਾ ਮਾਦਾ ਰੱਖੋ, ਪਰਸਨਲ ਐਲੀਗੇਸ਼ਨ, ਸੁਣਨ ਦਾ ਪਰਸਨਲ ਐਲੀਗੇਸ਼ਨ ਨਹੀਂ, ਪਿੱਛੇ ਫਿਰਨ, ਕੱਲੇ ਤੁਸੀਂ ਨਹੀਂ ਫਿਰਦੇ ਉਹਦੇ ਪਿੱਛੇ, ਤੁਸੀਂ ਵੀ ਤੇ ਪਿੱਛੇ ਫਿਰਦੇ ਹੋ, 5000 ਬੰਦਾ ਕੱਲ ਅਸੀਂ ਉਹਦੀ ਗੱਲ ਕਰ ਰਹੇ ਹਾਂ, ਤੁਸੀਂ ਵੀ ਤੇ ਪਿੱਛੇ ਫਿਰਦੇ ਹੋ, 4 ਸਤੰਬਰ 2008 ਨੂੰ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤ ਛਕਿਆ ਸੀ ਉਸ ਧਰਤੀ ਤੋਂ ਜਿਸ ਧਰਤੀ ਤੇ ਖਾਲਸੇ ਦੀ ਸਾਜਨਾ ਹੋਈ ਸੀ, ਖਾਲਸੇ ਦਾ ਜਨਮ ਹੋਇਆ ਸੀ ਉਸ ਧਰਤੀ ਤੇ, ਸ੍ਰੀ ਸਾਹਿਬ ਪਾਈ ਸੀ। ਪੰਥਕ ਰਵਾਇਤਾਂ ਹੈ ਜੀ, 4 ਫੁੱਟੀ ਕਿਰਪਾਨ ਰੱਖਦਾ ਪੰਥਕ ਪਾਰਟੀ ਦਾ ਪ੍ਰਧਾਨ, ਉਹ ਕਿਰਪਾਨ ਤਾਂ ਗਾਇਬ ਹੋ ਗਈ, ਜਿਹੜੀ ਸ੍ਰੀ ਸਾਹਿਬ ਸਰੀਰ ਦੇ ਨਾਲ ਸੀ ਅੰਮ੍ਰਿਤ ਛਕਿਆ ਸੀ ਉਹ ਵੀ ਗਾਇਬ ਹੋ ਗਈ। ਅੰਮ੍ਰਿਤਧਾਰੀ ਬੰਦਾ ਆਪਦੇ ਕਕਾਰਾਂ ਤੋਂ ਬਿਨਾਂ ਅੰਮ੍ਰਿਤ ਧਾਰੀ ਕਿਵੇਂ ਸਾਫ ਬਰਾੜ ਸਾਹਿਬ, ਬਰਾੜ ਸਾਹਿਬ ਜਾਣਗੇ ਜੀ, ਆਪਾਂ ਮੁੱਦੇ ਦੀ ਗੱਲ ਕਰੀਏ, ਆਪਾਂ ਇੱਦਾਂ ਐਲੀਗੇਸ਼ਨ ਲਗਾਉਣ ਲੱਗ ਪਿਆ, ਹੋਰ ਕਿਸੇ ਚੱਲ ਹੋਰ ਪਾਸੇ ਚਲਾ ਗਿਆ, ਇਹ ਕਹਿੰਦੇ ਆ ਵੀ, ਨਹੀਂ ਮੈਂ ਜੰਗਵੀਰ ਜੀ ਨੂੰ ਇਹੀ ਬੇਨਤੀ ਕਰ ਰਿਹਾ, ਨਹੀਂ ਮੈਂ ਗੁਰਪ੍ਰੀਤ ਜੀ ਗੱਲ ਕਰਦੇ ਆ ਕੰਪਲੀਟ ਜੀ ਜੀ ਸਰ, ਮੈਂ ਕਹਿੰਦਾ ਮੈਂ ਇਹ ਗੱਲ ਕੀਤੀ ਸੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਉੱਥੇ ਕਿਸਾਨੀ ਦੀ ਤੇ GST ਦੀ ਗੱਲ ਅੱਜ ਤੱਕ ਕਿਉਂ ਨਹੀਂ ਕੀਤੀ, ਗੁਰੂ ਘਰ ਦੀ ਗੱਲ ਕਿਉਂ ਨਹੀਂ ਕੀਤੀ, ਠੀਕ ਹੈ ਉਹ ਗੱਲ ਦਾ ਜਵਾਬ ਦੇਣ ਵੀ ਕਿਉਂ ਨਹੀਂ ਕੀਤੀ। ਠੀਕ ਹੈ ਜੰਗਵੀਰ ਜੀ, ਮੈਂ ਤੁਹਾਡੇ ਤੋਂ ਜਵਾਬ ਲਵਾਂਗਾ, ਮੈਂ ਤੁਹਾਡੇ ਤੋਂ ਜਵਾਬ ਲਵਾਂਗਾ ਸਰ, ਇੱਕ ਮਿੰਟ ਮੈਂ, ਠੀਕ ਹੈ ਬਰਾੜ ਸਾਹਿਬ, ਗੱਲ ਨਹੀਂ ਕੀਤੀ ਏਮਸ ਦੀਆਂ ਗੱਲਾਂ, ਜੀ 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 ਬਰਾੜ ਸਾਹਿਬ, ਇਤਨੇ ਉਤਨੇ ਭਾ ਕੇ ਦੇਖੋ, ਜੇ ਏਮਸ ਦੀ ਗੱਲ, ਇੱਕ ਮਿੰਟ ਗੁਰਪ੍ਰੀਤ ਜੀ, ਮੇਰੀ ਗੱਲ ਕੰਪਲੀਟ ਨਹੀਂ ਹੋਈ, ਜੇ ਏਮਸ ਦੀ ਗੱਲ ਉੱਥੇ ਕੀਤੀ ਆ, ਜੇ ਕੋਈ ਹੋਰ ਮੁੱਦਾ ਚੱਕਿਆ ਤਾਂ ਉਹਦੀ ਜ਼ਿੰਮੇਵਾਰੀ ਆ, ਕੋਈ ਆਸਾਨ ਨਹੀਂ ਕੀਤਾ ਪੰਜਾਬੀਆਂ ਤੇ ਜਾਂ ਬਠਿੰਡੇ ਵਾਲਿਆਂ ਤੇ। ਬਠਿੰਡੇ ਵਾਲਿਆਂ ਨੇ 20,000 ਵੋਟਾਂ ਤੇ ਜਿਤਾ ਕੇ ਭੇਜਿਆ ਉਹਨਾਂ ਨੂੰ, ਉਹਨੇ ਕੋਈ ਆਸਾਨ ਨਹੀਂ ਕੀਤਾ ਮੁੱਦਾ ਚੱਕ ਕੇ, ਫਰਜ਼ ਬਣਦਾ ਮੈਂਬਰ ਪਾਰਲੀਮੈਂਟ। ਠੀਕ ਹੈ ਬਰਾੜ ਸਾਹਿਬ, ਮੈਂ ਗੱਲ ਕੀਤੀ ਆ ਵੀ ਪੰਥਕ ਪਰਿਵਾਰ ਦੀ ਨੂੰਹ ਹੋਣ ਦੇ ਨਾਤੇ GST ਗੁਰੂ ਘਰ ਦੀ ਉੱਥੇ ਗੱਲ ਕਰਨੀ ਬਣਦੀ ਸੀ, ਜਿਹੜੀ ਉਹਨੇ ਨਹੀਂ ਕੀਤੀ, ਉਹਨੇ ਨਾਕਾਮੀ ਦੱਸਦੀ ਆ ਕਿਉਂਕਿ ਉਹਨਾਂ ਨੂੰ ਕੁਰਸੀ ਪਿਆਰੀ ਆ, ਠੀਕ ਹੈ ਸਰ, ਕਰਦੇ ਤਾਂ ਉਹਨਾਂ ਨੂੰ ਉਹਦੀ ਮੰਤਰੀ। ਠੀਕ ਹੈ ਠੀਕ ਹੈ ਜੰਗਵੀਰ ਜੀ, ਮੈਂ ਤੁਹਾਡੇ ਕੋਲ ਆਵਾਂਗਾ, ਇੱਕ ਮਿੰਟ ਬੈਂਸ ਸਾਹਿਬ ਤੋਂ ਇਸ ਦਾ ਪ੍ਰਤੀਕਰਮ ਲੈ ਲਾ, ਬੈਂਸ ਸਾਹਿਬ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਤੇ ਜੋ ਵੀ, ਨਹੀਂ ਮੈਂ ਜੰਗਵੀਰ ਜੀ ਤੁਹਾਡੇ ਕੋਲ ਆਵਾਂਗਾ ਸਰ, ਮੈਂ ਤੁਹਾਨੂੰ 1 ਮਿੰਟ ਦਵਾਂਗਾ ਸਰ ਪੂਰਾ, ਮੈਨੂੰ ਮੌਕਾ ਦਿਓ ਜੀ, ਨਹੀਂ ਨਹੀਂ ਮੈਂ 30 ਸੈਕਿੰਡ ਤੁਹਾਨੂੰ 1 ਮਿੰਟ ਦਵਾਂਗਾ ਪੂਰਾ ਸਰ, ਇੱਕ ਮਿੰਟ ਬੈਂਸ ਸਾਹਿਬ ਤੋਂ ਵੀ ਜਵਾਬ ਲੈ ਲਓ, ਮੌਕਾ ਦੇਣੀ ਹੈ ਜੀ ਜੀ, ਨਹੀਂ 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 ਸਰ, ਮੈਂ ਤੁਹਾਡੇ ਤੋਂ ਪੂਰਾ ਜਵਾਬ ਲਵਾਂਗਾ ਸਰ, ਇਸ ਤਰ੍ਹਾਂ ਤੁਹਾਨੂੰ ਨਹੀਂ ਜਾਣ ਦੇਵਾਂਗਾ। ਬੈਂਸ ਸਾਹਿਬ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ, ਜੋ ਵੀ ਹੁਣ ਗੱਲਬਾਤ ਹੋ ਰਹੀ ਹੈ, ਬਸ ਇੱਕ ਦੂਜੇ ਤੇ ਹੀ ਕਿਹਾ ਜਾਏ ਕਿ ਵਾਰ ਪਲਟਵਾਰ ਕੀਤੇ ਜਾ ਰਹੇ ਨੇ। ਦੇਖੋ ਹਾਂ ਗੁਰਪ੍ਰੀਤ ਜੀ, ਇਹ ਜਿਹੜੀ ਸਾਰੀ ਦੌੜ ਹੈ ਕੋਈ GST ਦੀ ਨਹੀਂ ਹੈ, ਕ੍ਰੈਡਿਟ ਲੈਣ ਦੀ ਦੌੜ ਹੈ। ਜਿਵੇਂ ਜੰਗਵੀਰ ਜੀ ਨੇ ਪਹਿਲਾਂ ਕਿਹਾ ਕਿ ਅਸੀਂ ਜਾ ਕੇ GST ਨੂੰ ਮਿਲੇ ਹਾਂ, ਉਹ ਸਾਰਾ ਸੀਗਾ ਕਿ ਇਹ ਤਾਂ ਭਾਈਵਾਲ ਨੇ, ਬਹੁਤ ਪੁਰਾਣੇ ਭਾਈਵਾਲ ਨੇ, ਕੋਈ ਪਹਿਲੀ ਨਵੀਂ ਤੋਂ 4 ਸਾਲ ਦੀ ਸਰਕਾਰ ਬਣੀ ਸੀ, ਜਦੋਂ GST ਲਾਗੂ ਹੋਇਆ ਉਦੋਂ ਦਾ ਵੀ ਇਹ ਵਿੱਚ ਨੇ, ਅਤੇ ਉਦੋਂ ਵੀ ਇਹ ਮੁੱਦਾ ਜਿਹੜਾ ਜ਼ੋਰ ਨਾਲ ਮਤਲਬ ਜੇ ਮੰਗ ਕੀਤੀ ਹੈ, ਲੈਟਰ ਦਿੱਤੇ ਆ, ਪ੍ਰੋਟੈਸਟ ਕਰਨਾ ਚਾਹੀਦਾ ਸੀਗਾ ਪੰਜਾਬ ਦੇ ਵਿੱਚ, ਕੋਈ ਇਸ ਤਰ੍ਹਾਂ ਦਾ ਪ੍ਰੋਟੈਸਟ ਇਹਨਾਂ ਨੇ ਨਹੀਂ ਕੀਤਾ। ਹੁਣ ਕਾਂਗਰਸ ਨੇ ਵੀ ਜੇ ਇਹ ਕੀਤਾ ਆ, ਇਹਨਾਂ ਨੂੰ ਪਤਾ ਕਿ ਕਿਤੇ ਕੱਲ੍ਹ ਨੂੰ ਹੋ ਜਾਂਦਾ ਅਤੇ ਅਕਾਲੀ ਦਲ ਕ੍ਰੈਡਿਟ ਨਾ ਲੈ ਜੇ। ਸੋ ਇਹ ਜਿਹੜੀ ਦੌੜ ਹੈ
ਕ੍ਰੈਡਿਟ ਦੀ ਹੈਗੀ ਆ, ਪੋਲੀਟੀਕਲ ਬੈਨੀਫਿਟ ਦੀ ਹੈ, ਨਾ ਕਿ ਕੋਈ ਜੀ ਐਸ ਟੀ ਦੇ ਬਾਰੇ। ਕੋਈ ਦੋਨੋਂ ਪਾਰਟੀਆਂ ਸਿੰਸੀਅਰ ਨੇ, ਸਿੰਸੀਅਰ ਹੋਣ ਤਾਂ ਇੱਥੇ ਧਰਨੇ ਲਾਉਣ ਜਾ ਕੇ, ਉੱਥੇ ਦਿੱਲੀ ਘਰਾਓ ਕਰਨ ਪਾਰਲੀਮੈਂਟ ਦਾ, ਆਪਣੇ ਪੰਜਾਬ ਪ੍ਰੋਟੈਸਟ ਲੌਂਚ ਕਰੇ। ਕਿਉਂ ਨਹੀਂ ਕਰਦੇ ਇਹ? ਸਿਰਫ ਲੈਟਰਾਂ ਲਿਖਣ ਨਾਲ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਪੰਜਾਬ ਸਰਕਾਰ ਵੀ ਔਰ ਅਕਾਲੀ ਦਲ ਵੀ ਔਰ ਬੀ ਜੇ ਪੀ ਵੀ ਸਿਰਫ ਉੱਥੇ ਤੱਕ ਮਹਿਸੂਸ ਰਹਿੰਦੇ ਨੇ ਕਿ ਲੈਟਰ ਲਿਖ ਦਿਉ, ਆਪਾਂ ਨੂੰ ਕੱਲ੍ਹ ਨੂੰ ਕਹਿਣ ਜੋਗੇ ਹੋ ਜਾਵਾਂਗੇ ਕਿ ਅਸੀਂ ਲੈਟਰ ਲਿਖੀ ਸੀਗੀ। ਸੋ ਇਸ ਤਰੀਕੇ ਨਾਲ ਜਿਹੜੇ ਪੰਜਾਬ ਦੇ ਮੁੱਦੇ ਨਹੀਂ ਚੁੱਕੇ ਜਾਂਦੇ, ਇਕੱਲੇ ਇਸ ਇਸ਼ੂ 'ਤੇ ਨਹੀਂ, ਹੋਰ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਜਿੱਥੇ ਪੰਜਾਬ ਨੂੰ ਲੜਾਈ ਲੜਨ ਦੀ ਲੋੜ ਹੈ, ਇਹ ਬਿਲਕੁਲ ਉੱਥੇ ਨਹੀਂ ਲੜਦੇ। ਤ੍ਰਿਪੁਰੀ ਮੰਦਰ ਦੇ ਵਿੱਚ ਉਹਨਾਂ ਨੇ ਕੁਝ ਐਗਜ਼ੈਂਪਸ਼ਨ ਦਿੱਤੀਆਂ ਵੀ ਹੈਗੀਆਂ, ਜੀ ਐਸ ਟੀ ਨੇ, ਕੌਂਸਲ ਨੇ, ਉੱਥੇ ਸਟੇਟ ਗੌਰਮੈਂਟ ਨੇ ਕਿਹਾ ਸੀਗਾ। ਸੋ ਪੰਜਾਬ ਜਿਹੜੇ ਪੰਜਾਬ ਸਰਕਾਰ ਆ, ਅਕਾਲੀ ਦਲ ਜਿਹੜਾ ਪਾਵਰ 'ਚ ਰਿਹਾ ਹੈ, ਉਹ ਕਿਉਂ ਇਸ ਮੁੱਦੇ ਦੇ ਉੱਤੇ ਨਹੀਂ ਟੇਕਅਪ ਕਰ ਸਕੇ? ਠੀਕ ਹੈ, ਠੀਕ ਹੈ। ਗਰੇਵਾਲ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਬੀਜੇਪੀ ਦੇ ਆਗੂ ਹੋ, ਕਿ ਤੁਸੀਂ ਹੁਣ ਦੁਬਾਰਾ ਤੋਂ ਜੇ ਗੱਲਬਾਤ ਇਸ 'ਤੇ ਸ਼ੁਰੂ ਹੋਈ ਹੈ ਕਿ ਕੇਂਦਰ ਤੱਕ ਪਹੁੰਚ ਕਰੋਗੇ ਦੁਬਾਰਾ, ਕਿ ਹਾਂ ਵੀ ਇਹ ਜੋ ਹੈ ਇਸ ਨੂੰ ਵੇਵ ਆਫ ਕੀਤਾ ਜਾਵੇ, ਕੇਂਦਰ ਵੀ ਆਪਣਾ ਫੈਸਲਾ ਜੋ ਹੈ ਜਿਹੜੀ ਵੀ ਪ੍ਰਕਿਰਿਆ ਹੁੰਦੀ ਹੈ ਉਸਦੇ ਹਿਸਾਬ ਨਾਲ ਵਾਪਸ ਲਵੇ? ਇਸ ਤਰ੍ਹਾਂ ਗੁਰਪ੍ਰੀਤ ਜੀ, ਜਿਹੜਾ ਜੀ ਐਸ ਟੀ ਕੌਂਸਲ ਹੈ ਨਾ, ਇਹਦਾ ਹੁਣ ਕੇਂਦਰ ਦਾ ਇਹਦੇ ਨਾਲ ਕੋਈ ਤਾਲੁਕ ਨਹੀਂ ਹੈ ਜੀ। ਇਹ ਹਰ ਸਟੇਟ ਦੇ ਰਿਪ੍ਰਜੈਂਟੇਟਿਵ ਨੇ, ਅਤੇ ਇਹ ਜਿਹੜਾ ਗੱਲ ਪਹਿਲਾਂ ਹੋਈ ਹੈ, ਸਰਦਾਰ ਮਨਪ੍ਰੀਤ ਸਿੰਘ ਬਾਦਲ ਹੋਣਾ ਨੂੰ ਉੱਥੇ ਮਸਲਾ ਉਠਾਉਣਾ ਚਾਹੀਦਾ ਸੀ, ਉਹ ਨਹੀਂ ਉਠਾਇਆ ਗਿਆ। ਹੁਣ ਪੰਜਾਬ ਵਿਧਾਨ ਸਭਾ ਨੇ ਪਹਿਲੀ ਵਾਰ ਜੀ ਐਸ ਟੀ ਕੌਂਸਲ ਨੂੰ ਰਿਕੁਐਸਟ ਭੇਜਣੀ ਹੈ ਜੀ ਵਿਧਾਨ ਸਭਾ ਤੋਂ, ਅਤੇ ਉਹ ਇੱਕ ਸਿੱਧਾ ਜਿਹੜਾ ਹੈਗਾ ਮਸਲਾ ਹੈਗਾ ਹੱਲ ਕਰਨ ਦਾ ਤਰੀਕਾ, ਹੋਰ ਕੋਈ ਤਰੀਕਾ ਨਹੀਂ ਸੀ ਇਹ। ਔਰ ਉੱਥੇ ਜਿਹੜੇ ਬਾਕੀ ਸਟੇਟਸ ਦੇ ਰਿਪ੍ਰਜੈਂਟੇਟਿਵ ਨੇ, ਉਹਨਾਂ ਨਾਲ ਵੀ ਗੱਲ ਕਰਨੀ ਪਊਗੀ, ਇਹ ਤਾਂ ਪੰਜਾਬ ਸਰਕਾਰ ਦੀ ਤਰਫੋਂ ਹੋਣਾ ਚਾਹੀਦਾ। ਬਾਕੀ ਕੇਂਦਰ ਨੂੰ ਜਾ ਕੇ ਕਹਿਣਾ, ਜੈਟਲੀ ਜੀ ਨੂੰ ਕਹਿਣਾ, ਉਹ ਤਾਂ ਅਸੀਂ ਫਿਰ ਦੁਬਾਰਾ ਵੀ ਕਹਿ ਦਿਆਂਗੇ, ਅਸੀਂ ਸਾਰੇ ਹੀ ਚਾਹੁੰਦੇ ਹਾਂ। ਠੀਕ ਹੈ, ਪਰ ਗਰੇਵਾਲ ਸਾਹਿਬ, ਜਿਹੜੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਬਾਕੀ ਸਟੇਟਾਂ ਦੇ ਨੁਮਾਇੰਦੇ ਸ਼ਾਮਲ ਨੇ, ਜ਼ਿਆਦਾਤਰ ਸਟੇਟਾਂ ਦੇ ਵਿੱਚ ਤਾਂ ਬੀਜੇਪੀ ਦੀ ਹੀ ਸਰਕਾਰ ਹੈ, ਕਿ ਉਹ ਸੈਂਟਰ ਤੋਂ ਬਾਹਰ ਨੇ? ਜ਼ਿਆਦਾਤਰ ਸਟੇਟਾਂ ਦੇ ਵਿੱਚ ਤਾਂ ਬੀਜੇਪੀ ਦੀ ਸਰਕਾਰ ਹੈ, ਬੀਜੇਪੀ ਦੇ ਹੀ ਨੁਮਾਇੰਦੇ ਹੋਏ ਜ਼ਿਆਦਾਤਰ ਉਸਦੇ ਵਿੱਚ, ਅਤੇ ਉਸ 'ਤੇ ਕੋਈ ਇਤਮਾਦ ਤਾਂ ਬਣ ਹੀ ਸਕਦੀ ਜੇ ਤੁਸੀਂ ਸੈਂਟਰ ਤੱਕ ਪਹੁੰਚ ਕਰੋ। ਉਹਨਾਂ ਨਾਲ ਸੰਪਰਕ ਕਰਨਾ ਪੈਣਾ ਜੀ ਜੀ ਸਾਰਿਆਂ ਨਾਲ, ਇਹ ਇੱਥੇ ਬੈਠ ਕੇ ਡਿਬੇਟ 'ਤੇ ਗੱਲ ਨਹੀਂ ਹੋਣੀ। ਮੈਂ ਕਹਿੰਦਾ ਕਿ ਉਹ ਕਰਨਾ ਚਾਹੀਦਾ ਜੀ ਸਰ, ਔਰ ਕਰਾਂਗੇ ਤਾਂ ਉਹ ਹੋ ਵੀ ਜਾਏਗਾ, ਹੋਣਾ ਚਾਹੀਦਾ, ਅਸੀਂ ਇਹ ਸੱਚ 'ਚ ਹਾਂ। ਪਰ ਇੱਦਾਂ ਇੱਕ ਦੂਜੇ 'ਤੇ ਆਰੋਪ ਲਗਾਉਣੇ, ਦੂਸ਼ਣਬਾਜ਼ੀ ਕਰਨੀ, ਇਹਦੇ ਨਾਲ ਗੱਲ ਨਹੀਂ ਚੱਲਦੀ। ਜੋ ਰੋਲ ਬੀਬਾ ਹਰਸਿਮਰਤ ਬਾਦਲ ਦਾ ਸੀਗਾ, ਉਹ ਉਹਨਾਂ ਨੇ ਪੂਰਾ ਕੀਤਾ। ਹਰ ਬੰਦੇ ਨੇ ਆਪਣਾ, ਕੋਈ ਕੌਣ ਚਾਹੁੰਦਾ ਕਿ ਇੱਥੇ, ਪਰ ਉਹਦਾ ਰੋਡ ਮੈਪ ਵੀ ਹੋਣਾ ਚਾਹੀਦਾ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਉਹਦਾ ਕੀ ਤਰੀਕਾ ਹੋਏਗਾ, ਉਹ ਇੱਕ ਸਮੱਸਿਆ ਆਉਣੀ ਆ, ਅਤੇ ਉਸ ਨੂੰ ਵੀ ਸੋਚ ਕੇ ਉਹ ਵੀ ਸੁਝਾਉ ਦੇਣਾ ਚਾਹੀਦਾ ਵੀ ਇਹ ਇਸ ਤਰ੍ਹਾਂ ਹੋ ਸਕਦਾ, ਇਹਦੇ 'ਚ ਇਹਦਾ ਮਿਸਯੂਜ਼ ਨਹੀਂ ਹੋਏਗਾ, ਦੂਸਰੇ ਲੋਕ ਨਾ ਮਿਸਯੂਜ਼ ਕਰ ਜਾਣ, ਤਾਂ ਉਹ ਸਾਰੀਆਂ ਗੱਲਾਂ ਨੇ ਇਹਦੇ 'ਚ। ਗੁਰਪ੍ਰੀਤ ਜੀ, ਮੈਂ ਉਹੀ ਐਡ ਦੁਆਰਾ ਕਰਨਾ ਚਾਹੂੰਗਾ ਕਿ ਜਿਹੜਾ ਜਦੋਂ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਜੀ ਐਸ ਟੀ ਮਾਫ਼ ਕਰਤਾ, ਇੱਕ ਮੋਟੇ ਤੌਰ 'ਤੇ ਤਾਂ ਐਲਾਨ ਇਹੀ ਹੈ ਕਿ ਅਸੀਂ ਆਪਣਾ ਹਿੱਸਾ ਨਹੀਂ ਲਿਆ ਅਤੇ ਸਾਡੇ ਵੱਲੋਂ ਮਾਫ਼ ਹੈ। ਹੁਣ ਜਾਂ ਤਾਂ ਪੰਜਾਬ ਸਰਕਾਰ ਕੋਈ ਇੱਦਾਂ ਦਾ ਕੰਮ ਕਰੇ ਕਿ ਬਈ ਜਿੰਨਾ ਉੱਥੇ ਬਿੱਲ ਬਣੇਗਾ ਰਸਦ ਦਾ, ਗੋਲਡਨ ਟੈਂਪਲ ਦਾ ਜਾਂ ਦੁਰਗਾਨਾ ਟੈਂਪਲ ਦਾ, ਉਹ 'ਤੇ ਅਸੀਂ 50% ਜਿਹੜਾ ਰੀਇੰਬਰਸ ਕਰਾਂਗੇ, ਫਿਰ ਤਾਂ ਉਹਦੀ ਕੋਈ ਤੁੱਕ ਬਣਦੀ ਹੈ। ਹੁਣ ਜੇ ਤੁਸੀਂ ਕਹਿ ਤਾ ਅਸੀਂ ਕੇਂਦਰ ਤੋਂ ਨਹੀਂ ਲਵਾਂਗੇ, ਕੁਲੈਕਸ਼ਨ ਤਾਂ ਕੇਂਦਰ ਨੇ ਕਰਨੀ ਹੈ। ਸੋ ਜਦੋਂ ਤੱਕ ਕੇਂਦਰ ਸਰਕਾਰ ਨਹੀਂ ਕਰਦੀ ਉਦੋਂ ਤੱਕ ਇਹਦਾ ਕੋਈ ਫਾਇਦਾ ਨਹੀਂ ਹੈ, ਯੂਜ਼ਲੈਸ ਐਕਸਰਸਾਈਜ਼ ਹੈਗੀ ਹੈ। ਸਿਰਫ ਉਹਨੂੰ ਇੱਕ ਤੁਸੀਂ ਲੋਕਾਂ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਰਿਲੀਜੀਅਸ ਹੈ, ਅਸੀਂ ਧਰਮ ਦਾ ਬਹੁਤ ਧਿਆਨ ਰੱਖਦੇ ਹਾਂ, ਇੱਦਾਂ ਦੀ ਗੱਲ ਹੀ ਨਾਲੇ ਜਿਹੜਾ ਫੈਸਲਾ ਹੋਵੇਗਾ ਕਿ ਪੰਜਾਬ ਵਾਸਤੇ ਇਕੱਲਾ ਨਹੀਂ ਹੋਣਾ, ਇਹ ਨੈਸ਼ਨਲ ਲੈਵਲ 'ਤੇ ਹੋਣਾ, ਹੋਰ ਸਟੇਟਾਂ ਦੇ ਵਿੱਚ ਵੀ ਬਹੁਤ ਵੱਡੇ ਵੱਡੇ ਮੰਦਰ ਨੇ, ਬਹੁਤ ਸਾਰੇ ਗੁਰਦੁਆਰੇ ਨੇ, ਚਰਚ ਨੇ, ਸੋ ਮਸਜਿਦਾਂ ਨੇ, ਉਹ ਇਹ ਸਾਰਾ ਇੱਕ ਲਾਗੂ ਹੋਏਗਾ ਸਾਰਿਆਂ ਵਾਸਤੇ। ਜੇ ਤੁਸੀਂ ਕਹੋ ਇਕੱਲੇ ਗੋਲਡਨ ਟੈਂਪਲ ਵਾਸਤੇ, ਇਕੱਲੇ ਦੁਰਗਾਨਾ ਟੈਂਪਲ ਵਾਸਤੇ ਕੇਂਦਰ ਸਰਕਾਰ ਕਰੇਗੀ, ਉਹ ਨਹੀਂ ਕਰਨਾ, ਉਹਨਾਂ ਨੇ ਜਿਹੜਾ ਯੂਨੀਫਾਰਮ ਜੀ ਨੈਸ਼ਨਲ ਲੈਵਲ 'ਤੇ ਹੈ ਕਿ ਸਾਰੇ ਜਿੰਨੇ ਵੀ ਧਾਰਮਿਕ ਸਥਲ ਨੇ ਜਿੱਥੇ ਵੀ ਇਹ ਲੰਗਰ ਛਕਾਇਆ ਜਾਂਦਾ ਹੈ, ਭਾਵੇਂ ਉਹ ਗਿਰਜਾਘਰ ਹੋਣ, ਮੰਦਰ ਹੋਣ, ਗੁਰਦੁਆਰੇ ਹੋਣ, ਆਲ ਓਵਰ ਇੰਡੀਆ ਦੇ ਵਿੱਚ ਉਸ 'ਤੇ ਇਹ ਫੈਸਲਾ ਜੋ ਹੈ ਲਾਗੂ ਹੋਏਗਾ। ਜੰਗਵੀਰ ਜੀ, ਸਵਾਲ ਪਹਿਲਾਂ ਵੈਂਸ ਸਾਹਿਬ ਨੇ ਵੀ ਉਹੀ ਗੱਲ ਕੀਤੀ ਸੀਗੀ ਕਿ ਤੁਸੀਂ ਇਸ ਨੂੰ ਲੈ ਕੇ ਕਿਉਂ ਨਹੀਂ ਕੋਈ ਵੱਡੇ ਪੱਧਰ 'ਤੇ ਮੁਹਿੰਮ ਛੇੜੀ, ਤੁਸੀਂ ਵੀ ਚੁੱਪ ਕਰਕੇ ਬੈਠੇ ਰਹੇ, ਸਿਰਫ ਚਿੱਠੀਆਂ ਲਿਖਣ ਤੱਕ ਜਾਂ ਮੁਲਾਕਾਤਾਂ ਤੱਕ ਜਾਂ ਕਹਿ ਲਈਏ ਕਿ ਦਿੱਲੀ ਆਉਣ ਤੱਕ ਹੀ ਮਹਦੂਦ ਰਹਿ ਗਏ, ਅਤੇ ਤੁਸੀਂ ਆਪਣੀ ਗੱਲ ਦਾ ਵੀ ਜਵਾਬ ਦੇ ਦਿਓ ਜਿਹੜੀ ਤੁਸੀਂ ਪਹਿਲਾਂ ਦੇਣਾ ਚਾਹ ਰਹੇ ਸੀ। ਪਹਿਲੀ ਗੱਲ, ਮੈਂ ਤਾਂ ਆਪਣਾ ਜਿਹੜਾ ਹਰਸਿਮਰਤ ਕੌਰ ਬਾਦਲ ਜੀ ਬਾਰੇ ਗੱਲ ਕੀਤੀ ਹੈ ਜੀ ਐਸ ਟੀ ਬਾਰੇ, ਮੈਂ ਇਨਫੋਰਮ ਤੁਹਾਨੂੰ ਇਹ ਕਰਨਾ ਚਾਹ ਰਿਹਾ ਕਿ ਆਪਣਾ ਚਿੱਠੀ ਤੋਂ ਇਲਾਵਾ ਮਿਲੇ ਵੀ ਨੇ, ਔਰ ਉਹ ਇਸ ਇਸ਼ੂ 'ਤੇ ਐਸ ਜੀ ਪੀ ਸੀ ਪ੍ਰੈਜੀਡੈਂਟ ਦੇ ਵੀ ਤੁਸੀਂ ਪਹਿਲੇ ਬਿਆਨ ਸੁਣ ਲਏ ਸੀਗੇ, ਔਰ ਸਾਡੀ ਪਾਰਟੀ ਦਾ ਜਿਹੜਾ ਵਿਊ ਹੈ ਉਹ ਵੀ ਤੁਹਾਡੇ ਕੋਲ ਹੈਗਾ। ਹੁਣ ਦੂਜੀ ਗੱਲ ਇਹ ਕਿ ਆਪਣਾ ਹਰਸਿਮਰਤ ਕੌਰ ਬਾਦਲ ਜੀ ਨੇ ਕੀ ਕੀਤਾ ਜੀ ਪੰਜਾਬ ਵਾਸਤੇ, ਉਹਨਾਂ ਦੀ ਇੱਕ ਜਿਹੜੀ ਮਿਨਿਸਟਰੀ ਹੈ, ਛੋਟੀ ਮਿਨਿਸਟਰੀ ਹੈ, ਪਰ ਉਹ ਛੋਟੀ ਮਿਨਿਸਟਰੀ ਚਲਾ ਕੇ ਵੀ ਉਹਨਾਂ ਨੇ 3 ਮੈਗਾ ਫੂਡ ਪਾਰਕ ਦਿੱਤੇ ਨੇ ਪੰਜਾਬ ਨੂੰ, ਔਰ ਇਹ ਪਹਿਲੇ ਕਦੇ ਹੋਇਆ ਨਹੀਂ ਪੰਜਾਬ 'ਚ ਇੰਨੇ ਮੈਗਾ ਫੂਡ ਪਾਰਕ ਲੱਗਣ, ਇਹ ਫਾਜ਼ਿਲਕਾ, ਲੁਧਿਆਣਾ, ਕਪੂਰਥਲਾ। ਸਿਰਫ ਇਹ ਗੱਲ ਨਹੀਂ,
छोटे किसानों ये मेगा फूड पार्क के जोड़न वास्ते सैल्फ हैल्प ग्रुप बनाने वास्ते पूरा पंजाब फिरे ने। और मैं तुहानू ये भी दसदा कि ये जो दौरा किया है लोगों को प्रेरित किया है पंजाब गवर्नमेंट ने कोई साथ नहीं दिता। वर्ल्ड फूड काउंसल जड़ी है दिल्ली इंटरनेशनल इवेंट किया है पंजाब के किसानों को जोड़िया कि वो किसान जड़े हैगे ने वो अपने जड़े कोई उत्पाद करन और वो जड़ा उत्पाद हैगा वो बाहर दे मुल्कां चे जाए वैल्यू एड होए किसानी चे। सो ये जड़ी गल करते हैं जड़ा ट्रैक्टर के टैक्स की गल सीगी इन्हां ने सिर्फ चिट्ठी नहीं लिखी गडकरी साहब नूं मिले भी जड़ा ट्रैक्टर ते जड़ा टैक्स लगना सी वो भी ना लगे। सो हर मौके ते हर पल ते ठीक है सर आपां हुण हुण वाली गल भी कर लईए किहड़ा भी कोई भी इशू होए उहनां ने नाल कीती है नहीं हुण वाली गल भी कर रही है। बैंस साहब भी जिस तरह कह रहे सन कि पहलां भी मुलाकातां ही हुंदियां रहियां इत्थे आपां दिल्ली साडा तुहाडी पार्टी दे वफद आउंदे रहे पर उहदा सिट्टा कोई नहीं निकलिया की गल हुई आपां गल पहुँचा नहीं सके केंद्र तक या सुनी नहीं गई। नहीं मैं तो तुहानू पहले भी समझाने की कोशिश की है असी तो गल पहुँचाई है पर मतलब फाइनेंस मिनिस्टर साढ़े पंजाब के एफओजे ने जिहड़े एंटी सबसिडी एंटी GST एंटी फार्मर एंटी दलित कहिंदे भी कि टैक्स मैनू बस वधा दां रेवेन्यू मैनू मिल जाए किसी लोड़वंद नू मैं कुछ मतलब छड़ ना दां। ये जिहड़ी एक फिलोसफी है इनू चला के इन्हां ने साल कुछ नहीं किया। और मैं तुहानू पहले ही कहा भी चीफ मिनिस्टर साहब दे जदों इन्हां ने अपने हाथ लिया तो अज तुहाडी अनाउंसमेंट होई है हुण इन्हां ने कुछ किया नहीं हुण इन्हां ने किया है हुण नवा एक कदम आया है विधानसभा च भी आ गई गल हुण एक रेजोल्यूशन भी जा रहा है असी मदद करांगे असी जिथे कहणगे नाल चलांगे और अपने लैवल ते भी करांगे असी इन्हां दे नाल है। जे कोई विधानसभा दा रेजोल्यूशन लांदे ने सानू कहिंदे ने एज ऑल पार्टी जाओ असी इन्हां दे नाल चलांगे क्योंकि ये पंजाबियों दा इशू है ये कोई किसी च पॉलिटिक्स होनी नहीं चाहिए। ठीक है जी मैं एक गल होर करनी चाहूंगा कि जिवें कैप्टन अमरिंदर सिंह ने कहा है कि असी अपना हिस्सा नहीं लवांगे उस दो गल्लां हैगियां एक तो यह कि जो पंजाब का जो GST के हिस्सा सगा जो इन्होंने एक्सपैक्टेशन सी वो तो पहले नहीं मिल रहा दूजा उत्थे किते भी GST दे विच किते भी डिमार्क नहीं किया हुंदा जे उन्हें 5,000 crore देना है भी आया पोर्शन है जिहड़ा इहदे च तुहाडा लंगरां दा हैगा इदां दा किते डिमार्केशन नहीं होनी उत्थे उहदा एक जिन्ना पंजाब दा हिस्सा बनना उन्हां ने दे देना है किवें कहणगे किन्ने सानूं ना दिओ इन्हां नूं की पता किन्ना लंगरां दे उत्ते लग्गिया। सो इह गल्लां बड़ियां फेक गल्लां ने उहदे उत्ते सिर्फ इक्को ही तरीका हैगा जे पंजाब सरकार करना कर सकदी है होएगी रीइंबर्समेंट या सबसिडाइज़ कर सकदी है उह पॉसीबल नहीं है ऑलरेडी बड़ा रिसोर्सिज़ दा बड़ा क्रंच है जे किसानों को सबसिडी दे रही है हम इंडस्ट्री ने सबसिडी शुरू की है रेगुलेटरी कमीशन ने मना करता कि नहीं दे सकते तो सारा सबसिडाइज जो गवर्नमेंट को करना पैना। सो एक सिर्फ स्टेटमेंट दे देनी कि असी माफ़ करता वो इट इज़ नॉट एनफ वो एक दसना चाहिए है कि यह होएगा किमें जो तुम GST का हिस्सा तुम केंद्र सरकार को सिर्फ ये लिख सकते हो कि जो GST माफ़ की जाए तुम ये किमें कह सकते असं हिस्सा नहीं लोगे वह लंगर दी रसद ते लग्या होया GST दा टैक्स सीगा वो असी वापस करांगे ते हुण इन्ना हिस्सा आपां नहीं लवांगे कि इसका कोई रोड मैप तैयार होया हाले तक। गुरप्रीत जी जे अज अनाउंसमेंट हुई है तो रोड मैप यदा बनूगा ये कोई उन्होंने हल क देखा होना कोई ढंग वरत्या होना ता ही तो आप एवें हवा च तीर मारी जाइए। बैंस साहब ने हुण गल की सी त्रिपुरी के मंदिर की आप मनिया इन्होंने कि त्रिपुरी के मंदिर के उन्होंने GST नहीं लगी वो भी तो कोई योजना बनी है ना कोई ढंग तरीका वरत्या है ना सरकार ने केंद्र सरकार ने वरत्या स्टेट गवर्नमेंट ने वरत्या तो ये जे अज ऐलान विधानसभा होया ये मैं थोड़ा पहला भी जिक्र किया एक रस्ता दिखाया है सोचण वास्ते करन वास्ते कि यार असी करते हैं असी आपका 8-9% जिहड़ा साडा बनता असी लैणा नहीं तुसी भी बंद करो। और ये गल कैप्टन अमरिंदर सिंह ने नाल दी नाल इह भी कहा कि जदों तो GST लगी आ उदों तो माफ़ कर रही है स्टेट गवर्नमेंट उदों तो नहीं आपका हिस्सा लूगी माफ़ करना माफ़ कर रहा मैं कह गया गुरु घर नूं आपां माफ़ नहीं कर सकते उदों तो अपना हिस्सा नहीं लवेंगे ये गल कही आ। दूजी गल ये कहिंदे आ कि SGPC मैंबरां ने भी जिक्र किया SGPC मैंबर जिक्र करन दा की मतलब आ अकाली दल वैसे हुण मैं जे गल कहां तां इन्हां ने मेरी गल दा गुस्सा करना अकाली दल हुण अकाली दल नहीं रहा वो शराबी दल बन गया कल दे धरने तो बाद आपां देख लिया है। और एक गल होर शर्म वाली आ
कि श्रोमणी कमेटी के बहुत वड्डी गिणती दे विच श्रोमणी कमेटी SGPC मैंबर कल दे धरने च शामिल होए आ, फोटो आप दी फेसबुक ते सोशल मीडिया ते पोस्ट कर रहे हैं आप दे लीडरां दे नाल कि असीं धरने ते गए। SGPC मैंबरां नूं याद नहीं आया कि इन्ना टाइम हो गया साडे गुरु घर ते लंगरां ते GST लगी आ, रस्ते GST लगी आ, कि असीं कोई प्रोटेस्ट करना है जां असीं कोई गल करनी आ। फिर जे हरसिमरत बादल की गल करते हैं ये कह लग जाते जी फलानी चीज़ लिया उन्होंने, मैं कहना एहसान नहीं किया, फर्ज बनता है जिन्हों लोग चुन के पार्लीमेंट या विधानसभा च भेज दिया, लोगों के कामों का एहसान नहीं, पहला लोगों का एहसान आ, लोगों का कर्जा होंगे जिम्मेवारी होंगी आ, ये जो काम कराने जो उन्हें फूड पार्क बनाने की गल की कुछ यही गल है कि उन्हें साढ़े लोगों से पंजाबियों से एहसान करता। मैं सिर्फ इन्ना पूछदा कि पार्लीमेंट के गुरु के लंगर से GST बारे जे एक बार हरसिमरत कौर बादल बोलीए तो दसन, जे किसानों के कर्जिया खुदकुशियां एक बार ठीक है बराड़ साहब, बराड़ साहब चलो मान लिया GST ते नहीं बोले, मान लिया GST ते नहीं बोले हुणे हरसिमरत बादल, ठीक है मैनू भी याद नहीं गा, पर मनप्रीत बादल कदों बोले ये भी मैनू याद करा दिओ थोड़ा जिहा GST काउंसल दे। मैं थोनू उदा रिकॉर्ड जिहड़े उहने सवाल उत्थे मैं गुरप्रीत जी मैं थोनू ओह रिटन दे विच दे दूंगा, ठीक है जिहड़े उन्होंने सवाल उत्थे जिहड़ी उन्होंने योजनावां दे विच अपने वल्लों सबमिट कीता मैं थोनू रिटन च लिया के दे दूंगा, उहदे विच गुरु घर दे लंगर दे GST दा वेरवा भी है वह मैं दिखा दूंगा। ये वक्री गल है कि हुण पंजाब दे विच जिहड़ा मीडिया है अकाली दल दे TV चैनल आ उन्होंने कित्थे दिखाउणा है, और मनप्रीत बादल तो मैं पहले ही दस्सिया क्योंकि उहदे विच सुखबीर बादल नालों काबिलियत ज़्यादा है, जिस करके सुखबीर बादल दे नाम मूँह ते अज सारा दिन रात सौण वेले भी उठण वेले भी मनप्रीत बादल ही आउंदा। अज उह कैप्टन साहब दे खिलाफ तां घट बोलदे मनप्रीत बादल दे खिलाफ वध बोलदे, आही कारण आ जिहड़ा उन्हां नूं दिन रात मनप्रीत बादल उहनां दे आले दुआले घुम्मदा रहिंदा सोचां ख्यालां दे विच वी। ठीक है जंगवीर जी पहले गल कई बार कहती है अपना बराड़ साहब ने कि एहसान नहीं किया, एहसान नहीं किया, चलो ये तो मानते हैं भी काम किया है, एहसान किया तो असं भी नहीं कह रहे भी एहसान किया, इन्होंने इन्नी देर गल हुई इन्हों नहीं होया भी एक साल जो तुम दस दो भी तुम की किया है, बजट सैशन चल रहा है गवर्नर एड्रैस हुई है, गवर्नर एड्रैस से जी सारी अचीवमेंट्स 25-30 अचीवमेंट्स दतियाँ सारी अचीवमेंट्स सारे काम सरदार प्रकाश सिंह बादल दे कीते हुए, इन्होंने अपना तो एक काम नहीं दस सके, ये हुणी भी मैनू दस देन कि सोशल वेलफेयर स्कीम तुसी एक नवी चलाई है, पुराने दे तो चलो तुसी पैसे SC बच्चों पैसे नहीं दे रहे, स्कॉलरशिप फी नहीं दे रहे, ओल्ड एज पेंशन नहीं दे रहे, वो तुहानू हिस्सा आ रहा प्लीज़ वेचना बोलो, वो हिस्सा सेंटर की स्कीम है इन्हों हिस्सा आ रहा पैसे आ रहे ने अगे नहीं वंडे जा रहे। हुण गल ये आ रही है काबिलियत की, फाइनेंस मिनिस्टर साहब की काबिलियत की, काबिलियत तद मनी जाती है जे बंदे दी अपनी तरक्की करे, जिथे बंदा पहले सी फाइनेंस मिनिस्टर उत्थे ही बंदा अजे है फाइनेंस मिनिस्टर ते कहिंदे बहुत काबिल है। दूजी गल काबिलियत ते तुसी ये देखो इन्नी ज़्यादा है कि अपना पहले सौवां खाधियां लोगों नूं विश्वास दवाया कि थर्मल प्लांट बंद नहीं करांगा बठिंडे वाला, उत्थे खड़े होके ਉਹਦੇ ਗੇਟ ਦੇ ਸਾਹਮਣੇ ਭਾਸ਼ਣ ਦਿੱਤੇ, ਉਹਦੇ ਬਾਅਦ ਕਹਿਤਾ ਜੀ ਥਰਮਲ ਪਲਾਂਟ ਬੰਦ ਮੇਰੇ ਤੋਂ ਨਹੀਂ ਚੱਲਦਾ, ਕਿੰਨੀ ਵਧੀਆ ਕਾਬਲੀਅਤ ਦਿਖਾਈ ਆਪਣੀ। ਹਰ ਰੋਜ਼ ਕਹਿੰਦੇ ਖਜ਼ਾਨਾ ਖਾਲੀ ਹੈ, GST ਵੱਧ ਗਈ, ਬਿਜਲੀ ਦੇ ਦਰਾਂ ਵਧਾ ਦਿੱਤੀਆਂ, ਇਲੈਕਟ੍ਰਿਸਿਟੀ ਡਿਊਟੀ ਵਧਾ ਦਿੱਤੀ, ਇਹਨਾਂ ਤੋਂ ਫਾਈਨੈਂਸ ਨਹੀਂ ਮੈਨੇਜ ਹੋ ਰਹੇ, ਦੇਖ ਲਓ ਕਿੰਨੀ ਕਾਬਲੀਅਤ ਹੈ। ਔਰ ਕਾਬਲੀਅਤ ਇੰਨੀ ਜ਼ਿਆਦਾ ਹੈ ਕਿ ਜਦੋਂ ਆਪਣੇ ਦਫ਼ਤਰ 'ਤੇ ਪੈਸੇ ਖਰਚਣੇ ਹੋਣ ਕਰੋੜਾਂ ਰੁਪਏ ਲੱਗ ਸਕਦੇ ਨੇ, ਆਪਣੇ ਬੰਗਲੇ 'ਤੇ ਪੈਸੇ ਖਰਚਣੇ ਹੋਣ ਕਰੋੜਾਂ ਰੁਪਏ ਲੱਗ ਸਕਦੇ ਨੇ, 85 ਲੱਖ ਰਜਿੰਦਰ ਕੌਰ ਭੱਟਲ ਨੂੰ ਦੇਣਾ ਹੋਏ ਉਸ ਵਾਸਤੇ ਕਿ ਉਹ ਪੀਨਲ ਰੇਟ ਸੀਗਾ, ਮਾਫ਼ ਕਰਨਾ ਹੋਏ ਵਾਪਸ ਦੇਣਾ ਹੋਏ, ਉਹ ਡਿਸੀਜਨ ਲੈਣ ਨੂੰ ਦੇਖੋ ਕਿੰਨੀ ਵਧੀਆ ਕਿੱਦਾਂ ਘੁੱਗੀ ਮਾਰੀ, ਕਿੰਨੀ ਕਾਬਲੀਅਤ ਦਿਖਾਈ, ਲੋਕਾਂ ਨੂੰ ਨਹੀਂ ਕੁਝ ਦਿੱਤਾ ਉਹਨਾਂ ਵਾਸਤੇ ਖਜ਼ਾਨਾ ਖਾਲੀ, ਕਿਆ ਕਾਬਲੀਅਤ, ਕਮਾਲ ਕਰਤੀ ਕਾਬਲੀਅਤ ਨੇ ਤੇ। ਠੀਕ ਹੈ ਸਰ, ਠੀਕ ਹੈ ਬੈਂਸ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਨਾਲ ਬਰਾੜ ਸਾਹਿਬ ਕਹਿ ਰਹੇ ਸੀ ਕਿ ਰੋਡ ਮੈਪ ਤਿਆਰ ਹੋਇਆ ਤਾਂ ਹੀ ਇਹ ਐਲਾਨ ਹੋਇਆ, ਕਿ ਤੁਹਾਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਜੋ ਸਰਕਾਰ ਨੇ ਪਹਿਲਾਂ ਰੋਡ ਮੈਪ ਇੱਕ ਤਰ੍ਹਾਂ ਨਾਲ ਤਿਆਰ ਕਰ ਲਿਆ ਹੋਣਾ, ਕਿਉਂਕਿ ਕੋਈ ਵੀ ਜਦੋਂ ਪਾਲਿਸੀ ਜਾਂ ਡਿਸੀਜ਼ਨ ਆਪਾਂ ਲੈਣਾ ਹੁੰਦਾ ਉਸ ਦੇ ਲਈ ਇੱਕ ਪੂਰੀ ਤਰ੍ਹਾਂ ਨਾਲ ਪ੍ਰੋਸੈਸ ਜੋ ਹੈ ਅਪਣਾਈ ਜਾਂਦੀ ਹੈ ਸਰਕਾਰ ਦੇ ਵੱਲੋਂ? ਦੇਖੋ ਰੋਡ ਮੈਪ ਕੋਈ ਇਸ ਤਰ੍ਹਾਂ ਦਾ ਨਹੀਂ ਹੋਇਆ, ਜਦੋਂ ਈਵਨ ਫਾਰਮਰਸ ਦਾ ਲੋਨ ਵੇਵ ਆਫ ਕਰਨ ਦਾ ਐਲਾਨ ਕੀਤਾ ਸੀਗਾ
ਉਦੋਂ ਵੀ ਸਰਕਾਰ ਦੇ ਕੋਲ ਕੋਈ ਰੋਡ ਮੈਪ ਨਹੀਂ ਸੀ। ਉਹ ਹੁਣ ਵੀ ਜਿਵੇਂ ਹਿੱਟ ਐਂਡ ਟ੍ਰਾਇਲ ਮੈਥਡ ਹੈ ਕਿ ਆਹ ਕਰ ਦਿਉ ਉਹ ਕਰ ਦਿਉ ਕਮੇਟੀ ਬਣਾ ਦਿਓ, ਸੋ ਉਹ ਤਰੀਕੇ ਨਾਲ ਕੋਈ ਪ੍ਰੈਪਰੇਸ਼ਨ ਜਿਹੜੀ ਇਹਦੀ ਨਹੀਂ ਹੈ, ਨਾ ਹੀ ਉਹ ਹੋ ਸਕਦੀ ਇਸ ਤਰੀਕੇ ਨਾਲ। ਜਿਸ ਤਰੀਕੇ ਨਾਲ ਕਹਿ ਰਹੇ ਜੀ ਐਸ ਟੀ ਮਾਫ਼ ਕਰਾਂਗੇ, ਹੋ ਹੀ ਨਹੀਂ ਸਕਦਾ, ਪੋਸੀਬਲ ਹੀ ਨਹੀਂ ਹੈਗਾ। ਦੂਜੀ ਗੱਲ ਮੈਂ ਕਹੂੰਗਾ ਕਿ ਜਿਹੜੀਆਂ ਸਟੇਟ ਗੌਰਮੈਂਟ ਦੇ ਵਾਸਤੇ ਹਿੱਤਾਂ ਵਾਸਤੇ ਲੜਨ ਦੀ ਗੱਲ ਹੈ, ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਇਹ ਦੋਨੋਂ 10 ਸਾਲ ਰੂਲ ਕੀਤਾ ਇਹਨਾਂ ਨੇ, ਇਸ ਗੱਲ ਵਾਸਤੇ ਜ਼ਿੰਮੇਵਾਰ ਨੇ ਪੰਜਾਬ ਦੇ ਵਿੱਚ। ਜੋ ਵੀ ਹੁਣ ਜਿਵੇਂ ਜੀ ਐਸ ਟੀ ਇੱਕ ਮੁੱਦਾ ਹੈਗਾ, ਹੋਰ ਬਹੁਤ ਸਾਰੇ ਮੁੱਦੇ ਹੈ ਜਿਹਦੇ ਵਿੱਚ ਇਹ ਸਟੈਂਡ ਲੈ ਸਕਦੇ ਸੀਗੇ। ਆਂਧਰਾ ਪ੍ਰਦੇਸ਼ ਨੂੰ ਵਿਸ਼ੇਸ਼ ਦਰਜਾ ਦੇਣਾ ਸੀਗਾ, ਉੱਥੇ ਉਹਨਾਂ ਨੇ ਆਪਣਾ ਨਾਤਾ ਤੋੜ ਲਿਆ ਬੀਜੇਪੀ ਨਾਲੋਂ। ਪਹਿਲਾਂ ਉਹ ਤ੍ਰਿਣਮੂਲ ਕਾਂਗਰਸ ਨੇ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਉਦੋਂ ਆਪਣੇ ਮਿਨਿਸਟਰ ਵਿਡਰਾ ਕੀਤੇ ਸੀਗੇ। ਸੋ ਇਹ ਚੀਜ਼ਾਂ ਜਿਹੜੀਆਂ ਇਸ ਲੈਵਲ ਦੇ ਉੱਤੇ ਜਾ ਕੇ ਜੇ ਨਹੀਂ ਕਰਦੇ, ਕੇਂਦਰ ਸਰਕਾਰ ਦੇ ਵਿੱਚ ਆਪਣੀ ਸਿਰਫ ਪਾਵਰ ਇੰਜੋਏ ਕਰਨੀ ਚਾਹੁੰਦੇ ਆ, ਬੀਜੇਪੀ ਦੇ ਨਾਲ ਅਲਾਇੰਸ ਰੱਖ ਕੇ ਪੰਜਾਬ ਦੇ ਵਿੱਚ ਦੋਹਾਂ ਪਾਰਟੀਆਂ ਨੇ 10 ਸਾਲ ਆਪਣੀ ਪਾਵਰ ਇੰਜੋਏ ਕੀਤੀ ਹੈ, ਕਰਪਸ਼ਨ ਦੇ ਮੁੱਦੇ ਉੱਤੇ ਬੀਜੇਪੀ ਦੇ MLA ਨੇ ਅਸਤੀਫੇ ਦਿੱਤੇ, ਮੁੜ ਕੇ ਵਾਪਸ ਲੈ ਲਏ। ਸੋ ਇਸ ਤਰੀਕੇ ਨਾਲ ਜਿਹੜੀ ਹੈ ਪਾਵਰ, ਜਿਹਨੂੰ ਪਾਵਰ ਦੀ ਭੁੱਖ ਪੈ ਜੇ ਉਹ ਬੰਦੇ ਪੰਜਾਬ ਦੇ ਵਾਸਤੇ ਨਹੀਂ ਲੜ ਸਕਦੇ। ਸੋ ਇਹ ਪਾਰਟੀਆਂ ਦੀ ਇਹਨਾਂ ਦੀ ਕਮਜ਼ੋਰੀਆਂ ਹੈ ਜਿਹਦੇ ਕਰਕੇ ਜਿਹੜਾ ਪੰਜਾਬ ਹਰ ਉਹਦੇ ਫਰੰਟ ਦੇ ਉੱਤੇ ਸਫ਼ਰ ਕਰ ਰਿਹਾ। ਠੀਕ ਹੈ, ਠੀਕ ਹੈ, ਗਰੇਵਾਲ ਸਾਹਿਬ ਜਵਾਬ ਦੇ ਦਿਓ, ਬੈਂਸ ਸਾਹਿਬ ਨੇ ਜੋ ਸਵਾਲ ਚੁੱਕੇ ਨੇ। ਹਾਂਜੀ, ਇਸ ਤਰ੍ਹਾਂ ਇੱਕ ਤਾਂ ਗੁਰਪ੍ਰੀਤ ਜੀ, ਮੈਂ ਜਿਹੜਾ ਕਹਿੰਦੇ ਆ ਨਾ ਪੰਜਾਬ ਦਾ ਖਜ਼ਾਨਾ ਖਾਲੀ ਆ ਜੀ ਜੀ, ਆ GST ਲੱਗਣ ਤੋਂ ਬਾਅਦ 6,000 ਕਰੋੜ ਰੁਪਇਆ ਵੱਧ ਆਉਣਾ ਇਹਨਾਂ ਨੂੰ ਪੰਜਾਬ ਸਰਕਾਰ ਨੂੰ। ਇਹ ਬਿਨਾਂ ਹੀ ਗੱਲਬਾਤ ਤੋਂ ਇੱਕ ਤਾਂ ਇਹ ਸ਼ੋਰ ਮਚਾ ਰਹੇ ਆ, ਇਹਨਾਂ ਨੂੰ ਮੈਨੇਜਮੈਂਟ ਨਹੀਂ ਆਉਂਦੀ, ਸਰਕਾਰ ਠੀਕ ਤਰ੍ਹਾਂ ਨਹੀਂ ਇਹਨਾਂ ਦੇ ਕੋਲੋਂ ਚੱਲ ਰਹੀ। ਠੀਕ, ਔਰ ਜਿਹੜਾ ਕਹਿ ਰਹੇ ਸੈਂਟਰ ਦਾ ਪੈਸਾ, ਜਦੋਂ UC ਨਹੀਂ ਦੇਣਗੇ ਤਾਂ ਸੈਂਟਰ ਦਾ ਪੈਸਾ ਅੱਗੇ ਨਹੀਂ ਆਉਂਦਾ। ਇਹ ਸਰਕਾਰ ਦਾ ਇੱਕ ਸਿਸਟਮ ਆ, ਕੋਈ ਵੀ ਸਰਕਾਰ ਹੋਵੇ, ਸਾਡੀ ਆਪਣੀ ਹੋਵੇ ਇੱਥੇ ਬੇਸ਼ੱਕ, ਉਹਨੂੰ ਵੀ ਉਹ ਫੋਲੋ ਕਰਨੇ ਪੈਂਦੇ ਆ, ਇਕੱਲੀ ਕਾਂਗਰਸ ਸਰਕਾਰ ਨੂੰ ਨਹੀਂ, ਹਰ ਸਰਕਾਰ ਨਾਲ ਇੱਕੋ ਜਿਹਾ ਬਿਹੇਵ ਹੁੰਦਾ। ਔਰ ਦੂਸਰਾ ਜਿਹੜਾ ਇਹ ਕਹਿੰਦੇ ਆ ਕਰਪਸ਼ਨ ਦੇ ਮੁੱਦੇ 'ਤੇ, ਸਾਡੀ ਸਰਕਾਰ 'ਚ ਕੋਈ ਐਸੀ ਕਰਪਸ਼ਨ ਦੀ ਬਹੁਤ ਬੜੀ ਗੱਲ ਨਹੀਂ ਆਈ, ਉਹ ਮੈਨੂੰ ਲੱਗਦਾ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਗਲਤਫਹਿਮੀ ਹੋਈ ਆ ਬੈਂਸ ਸਾਹਿਬ ਨੂੰ ਜਿਹੜੀ ਗੱਲ ਕਹਿ ਰਹੇ ਆ। ਔਰ ਨਾ ਹੀ ਸਾਡੇ ਮੰਤਰੀਆਂ ਨੇ, ਭਾਰਤੀ ਜਨਤਾ ਪਾਰਟੀ ਦੇ ਨੇ ਕਰਪਸ਼ਨ ਦੇ ਮੁੱਦੇ 'ਤੇ ਕੋਈ ਰਿਜ਼ਾਈਨ ਕੀਤੇ ਨੇ ਜਾਂ ਅਸਤੀਫੇ ਦਿੱਤੇ ਨੇ। ਸਾਡੀ ਬੜੀ ਤਾਲਮੇਲ ਨਾਲ ਗੱਲ ਚੱਲਦੀ ਰਹੀ ਹੈ, ਹੁਣ ਵੀ ਚੱਲ ਰਹੀ ਹੈ। ਸਾਰੇ ਨੇ ਅਸਤੀਫੇ ਦੇ ਕੇ, ਜਦੋਂ ਤੁਸੀਂ ਜਾ ਕੇ ਤੇ CM ਦੇ ਆਫਿਸ ਦੇ ਘਰ ਦੇ ਅੱਗੇ ਬੈਠੇ ਹੋ, ਨਹੀਂ ਨਹੀਂ ਉਦੋਂ ਸਾਰੇ ਉਹ ਅਸਤੀਫੇ ਕੇਂਦਰ ਨੇ ਸਿਰਫ ਇਸ ਕਰਕੇ ਸੀਗਾ ਕਿਉਂਕਿ ਸੁਖਵੀਰ ਸਿੰਘ ਬਾਦਲ ਤੁਹਾਡੇ ਡਿਪਾਰਟਮੈਂਟ ਵਿੱਚ ਇੰਟਰਫੇਅਰ ਕਰਦਾ ਸੀ, ਨਹੀਂ ਨਹੀਂ, ਔਰ ਤੁਸੀਂ ਇਹ ਕਹਿ ਕੇ ਸਾਨੂੰ ਕਰੂਗਾ, ਇਹ ਵੀ ਇਸ਼ੂ ਸੀਗਾ ਉਹਦੇ ਨਾਲ, ਇਹ ਸਾਡਾ ਕੋਈ ਝਗੜਾ ਨਹੀਂ ਸੀ। ਔਰ ਦੂਸਰੀ ਗੱਲ ਇਹ ਆ ਕਿ ਉਹ ਤਾਂ ਕੇਂਦਰ ਨੇ ਲਏ ਸੀ, ਰੀਸ਼ਫਲ ਕਰਨਾ ਚਾਹੁੰਦੇ ਸੀ, ਪਰ ਫਿਰ ਉਹ ਸਮਾਂ ਦੇਖ ਕੇ ਰੁਕ ਗਏ ਸੀ, ਹੋਰ ਕੋਈ ਗੱਲ ਨਹੀਂ ਸੀ ਐਸੀ। ਔਰ ਇਹ ਇਸ ਤਰ੍ਹਾਂ ਦੇ ਬੇਬੁਨਿਆਦ ਜਿਹੜੇ ਇਲਜ਼ਾਮ ਨੇ, ਔਰ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ, ਅਕਾਲੀ ਭਾਜਪਾ ਨੇ ਅੱਜ ਲੋਕ ਯਾਦ ਕਰਦੇ ਆ, ਤਾਂ ਹੀ ਇੰਨੀ ਭੀੜ ਆ ਰਹੀ ਹੈ ਸਾਡੀਆਂ ਰੈਲੀਆਂ 'ਚ, ਪੋਲ ਖੋਲ ਰੈਲੀਆਂ 'ਚ, ਇੱਥੇ ਚੰਡੀਗੜ੍ਹ ਦੇ ਅੰਦਰ ਕਿੰਨੀ ਭੀੜ ਆਈ ਆ। ਉਹ ਲੋਕ ਜਿਹੜੇ ਨੇ ਉਹ ਸਾਡਾ ਸਮਰਥਨ ਤਾਂ ਅਲੱਗ ਆ ਉਹਨਾਂ ਦਾ ਜੀ, ਉਹ ਨਿਰਾਸ਼ ਨੇ ਕਾਂਗਰਸ ਦੇ ਕੋਲੋਂ, ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਆ ਰਹੇ ਆ, ਇਸ ਕਰਕੇ ਸਾਨੂੰ ਵੀ ਸਮਰਥਨ ਮਿਲ ਰਿਹਾ। ਔਰ ਉਹ ਬੜੇ ਗੁੱਸੇ ਦੇ ਵਿੱਚ ਨੇ, ਪਬਲਿਕ ਜਿਹੜੀ ਆ ਪੰਜਾਬ ਦੇ ਲੋਕ, ਉਹ ਤਾਂ ਸਮੇਂ ਦੀ ਤਲਾਸ਼ ਕਰ ਰਹੇ ਆ। ਔਰ ਦੂਸਰਾ ਕੀ ਹੈ ਕਿ ਅੱਜ ਅਕਾਲੀ ਭਾਜਪਾ ਤੋਂ ਬਿਨਾਂ ਸਾਡਾ ਗਠਬੰਧਨ ਹੀ ਸਾਹਮਣੇ ਖੜ੍ਹਾ, ਦੂਸਰੀ ਪਾਰਟੀ ਤੋਂ ਤਾਂ ਬਿਲਕੁਲ ਹੀ ਨਿਰਾਸ਼ ਹੋ ਗਏ, ਆਰੋਪ ਲਾਉਂਦੇ ਨੇ, ਵਾਪਸ ਲੈ ਲੈਂਦੇ ਨੇ, ਝੂਠੇ ਆਰੋਪ ਲਾਉਂਦੇ ਨੇ, ਕ੍ਰੈਡੀਬਿਲਟੀ ਉਹਨਾਂ ਦੀ ਖਤਮ ਹੋ ਗਈ, ਜੋ ਆਮ ਆਦਮੀ ਪਾਰਟੀ ਆਈ ਸੀ। ਠੀਕ ਹੈ, ਠੀਕ ਹੈ ਸਰ, ਅਕਾਲੀ ਭਾਜਪਾ ਔਰ ਕਾਂਗਰਸ ਦੇ ਵਿੱਚ ਹੀ ਮੁਕਾਬਲਾ ਹੈਗਾ, ਕਾਂਗਰਸ ਸਾਡੇ ਸਾਹਮਣੇ ਕਿਤੇ ਨਹੀਂ ਖੜਦੀ। ਠੀਕ ਹੈ, ਠੀਕ ਹੈ, ਬਰਾੜ ਸਾਹਿਬ ਤੁਸੀਂ ਕਿਤੇ ਨਹੀਂ ਖੜਦੇ, ਅਤੇ ਮੈਨੇਜ ਕਿਵੇਂ ਕਰੋਗੇ? ਜੋ ਸਵਾਲ ਚੁੱਕੇ ਜਾ ਰਹੇ ਨੇ ਕਿ ਮੈਨੇਜ ਨਹੀਂ ਹੋ ਰਹੀ ਸਰਕਾਰ, ਫਾਈਨੈਂਸ ਮੈਨੇਜ ਨਹੀਂ ਹੋ ਰਹੇ, 6,000 ਕਰੋੜ ਆ ਗਿਆ ਅਤੇ ਖਜ਼ਾਨਾ ਖਾਲੀ ਹੈ। ਗਰੇਵਾਲ ਸਾਹਿਬ ਦਾ ਸਵਾਲ ਆ ਕਿ ਸਰਕਾਰ ਮੈਨੇਜ ਨਹੀਂ ਹੋ ਰਹੀ। ਗਰੇਵਾਲ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਮੈਨੇਜਮੈਂਟ ਕੀ ਹੁੰਦੀ ਆ, ਤੁਸੀਂ ਮਾੜਾ ਦੱਸਿਓ। ਤੁਸੀਂ ਤੁਹਾਡੀ ਅਖਬਾਰ 'ਚ ਖਬਰ ਲੱਗੀ ਸੀ ਥੋੜ੍ਹੇ ਦਿਨ ਪਹਿਲਾਂ, ਤੁਹਾਡੇ ਹਲਕੇ ਦੇ ਵਿੱਚ ਰੈਲੀ ਸੀਗੀ ਅਕਾਲੀ ਦਲ ਦੀ, ਆ ਪੋਲ ਖੋਲ ਜਿਹੜੀ ਖੋਲ੍ਹੀ ਜਾਂਦੇ ਆ ਪੋਲਾਂ ਆਪਦੀਆਂ ਹੀ, ਉਹਦੇ ਵਿੱਚ ਤੁਹਾਡੇ ਤੋਂ ਮਾਈਕ ਖੋਲ੍ਹਿਆ ਸੀ ਬੋਲਣ ਤੋਂ, ਉਹ ਮੈਨੇਜਮੈਂਟ ਸੀ? ਇਹੋ ਜਿਹੀ ਮੈਨੇਜਮੈਂਟ ਨੂੰ ਤੁਸੀਂ ਮੈਨੇਜਮੈਂਟ ਮੰਨਦੇ ਹੋ ਵੀ ਇੱਕ ਦੋ ਜਦੋਂ ਮਾਈਕ ਖੋਲ੍ਹੇ ਜਾਣ ਤਾਂ ਇਹ ਮੈਨੇਜਮੈਂਟ ਹੋਵੇ? ਔਰ ਤੁਹਾਡੀ ਇਹ ਬਿਆਨ ਲੱਗਿਆ ਸੀ ਕਿ ਜੇ ਬੋਲਣ ਹੀ ਦੇਣਾ ਸੀ ਫਿਰ ਬੁਲਾਇਆ ਕੋਈ ਇੱਥੇ, ਪਰ ਉਹ ਜੋ ਤੁਹਾਡੇ ਨਾਲ ਹੋਇਆ ਸੀ ਉਹ ਸੀ ਗਲਤ। ਅਸੀਂ ਉਸ ਗੱਲ 'ਤੇ ਤੁਹਾਡੇ ਨਾਲ ਖੜੇ ਹਾਂ ਕਿ ਜੇ ਤੁਹਾਨੂੰ ਬੁਲਾਇਆ ਸੀ ਅਤੇ ਬੋਲਣ ਦਾ ਟਾਈਮ ਦੇ ਕੇ ਵਿੱਚੋਂ ਕੋਈ ਮਾਈਕ ਖੋਲ੍ਹਿਆ? ਇਹੋ ਜਿਹੀ ਮੈਨੇਜਮੈਂਟ ਵਾਲੇ ਗੱਲਾਂ ਕਰਦੇ ਸਾਨੂੰ ਮੈਨੇਜਮੈਂਟ ਸਿਖਾਉਣ ਦੀਆਂ? ਔਰ ਮੈਂ ਬੈਂਸ ਸਾਹਿਬ ਦੀ ਗੱਲ ਨਾਲ 100% ਸਹਿਮਤ ਹਾਂ। ਮੈਂ ਪਹਿਲਾਂ ਇਹ ਗੱਲ ਕਹੀ ਸੀ ਕਿ ਕੁਰਸੀ ਬਚਾਉਣ ਦੀ ਲੜਾਈ ਆ ਸਿਰਫ, ਇਹਨਾਂ ਦੀ ਹੋਰ ਕੋਈ ਸਮਝੌਤਾ ਨਹੀਂ। ਅਤੇ ਜੰਗਵੀਰ ਬਾਈ ਜੀ ਕਹਿ ਰਹੇ ਆ ਕਿ ਦਸਾਂ ਤੁਸੀਂ ਸਾਲ 'ਚ ਕੀਤਾ ਕੀ ਆ? ਪਹਿਲੀ ਗੱਲ ਤਾਂ 10 ਸਾਲਾਂ ਦੇ ਵਿੱਚ ਜਿਨ੍ਹਾਂ ਨੇ ਡੱਕਾ ਤੋੜ ਕੇ ਦੂਰਾ ਨਹੀਂ ਕੀਤਾ ਉਹ ਸਾਥੋਂ ਸਾਲ ਦਾ ਹਿਸਾਬ ਮੰਗੀ ਜਾਂਦੇ ਆ। 4 ਸਾਲ ਸਾਡੀ ਸਰਕਾਰ ਦੇ ਹੋਰ ਪਏ ਆ, ਹਜੇ ਅਸੀਂ 1 ਸਾਲ ਵਾਸਤੇ ਨਹੀਂ MLA ਜਾਂ ਬਣੇ ਜਾਂ ਸਰਕਾਰ ਬਣੀ, 5 ਸਾਲ ਹੀ ਬਣੀ ਆ ਸਰਕਾਰ। ਔਰ ਜਿਹੜਾ ਸਭ ਤੋਂ ਵੱਡਾ ਕੰਮ ਅਸੀਂ ਕੀਤਾ ਹੈ ਨਾ, ਜਿਹੜਾ ਇਹ ਕਹਿੰਦੇ ਇੱਕ ਕੰਮ ਗਿਣਾ ਦਿਓ, 10 ਸਾਲਾਂ ਦਾ ਗੰਦ ਸਾਫ਼ ਕੀਤਾ ਸੀ ਪੰਜਾਬ 'ਚ, 10 ਸਾਲਾਂ ਦਾ।
अच्छा ये कहते मनप्रीत बादल मंत्री बनी जाता सिर्फ फाइनेंस मिनिस्टरी बनी जाता तरक्की नहीं करता तो बादल साहब पांच बारी मुख्यमंत्री बन गए तो पांच बारी मुख्यमंत्री क्यों बने उदू बाद गांह तरक्की क्यों नहीं की एक गल्ला है एक बुलारे वाली गल्ला है और मैं कहना भी ये कदे पार्टी उस पार्टी के बुलारे आ जिहड़ी पार्टी कुर्बानी वाली पार्टी है। मैं तुहानूं रोकना चाहांगा सर, समां इजाजत नहीं दिंदा बराड़ साहब, समां इजाजत नहीं दिंदा। कमलजीत बराड़ जी, जंगवीर जी, सतिंदर सिंह बैंस जी, हरजीत सिंह गरेवाल जी, तुसीं साडे नाल अज्ज दी चर्चा शामिल होए, तुहाडा बहुत बहुत धन्नवाद। तो एक गल इस चर्चा की यह खास रही कि GST नूं छड्ड के सारे ही मुद्दों पर गलबात हुई है कि पंजाब दे विच विकास होया या नहीं होया, पर GST जो है लंगर की रसद के उत्ते किवें यह माफ़ होएगा, जो पंजाब सरकार ने फैसला लिया उसते की कुछ होएगा, कि केंद्र भी इस पर फैसला लेगी, इस पर कोई चर्चा नहीं हुई। तो साड़ी अज्ज की इस खास पेशकश में इन्ना ही, इजाजत दिओ, धन्यवाद।